हैलो एंड वेलकम टू अरेस अकैडमी ऑफिशियल। सत श्री अकाल सारिआं नूं। एग्रीकल्चर का एम सी क्यू का पार्ट आ जिहड़ा ओह आपां दूसरा अज्ज करन जा रहे हैं स्टार्ट। बहुत ही वधिया ढंग दे नाल आपां बहुत वधिया एक्सप्लेनेशन इहदे विच लैके आउणे आ। सो जेकर तुहानूं एक्सप्लेनेशन वधिया लगदी आ प्लीज़ इस वीडियो नूं लाइक जरूर करिया करो ते एक्सप्लेनेशन अपनी कापी उत्ते उतारिया जरूर करो, क्योंकि एम सी क्यू की खासियत यही हुंदी आ कि जिन्ना टाइम तुसीं एम सी क्यू नूं एक्सप्लेनेशन नाल ना करो तां उन्ना टाइम एम सी क्यू करन दा कोई फायदा नहीं हुंदा गा, क्योंकि पेपरां दे विच डायरैक्ट क्वेश्चन नहीं, उन्हां क्वेश्चनां दे विचों ही क्वेश्चन अगे पुछे जा सकते ने। सो चलो आपां करदे आं स्टार्ट एम सी क्यू दा पार्ट सैकंड। रेस अकैडमी ऑफिशियल टैलीग्राम ग्रुप तुसीं ज्वाइन कर लेना, उत्थे जिहड़ियां वीडियोज़ की अपडेट वगैरह तुहानूं मिलदी रहिंदी आ। टैलीग्राम ग्रुप आ उहनूं इंस्टॉल कर लिओ, फिर तुसीं ग्रुप नूं ज्वाइन कर सकदे हो। उहदा लिंक आ जिहड़ा तुहानूं डिस्क्रिप्शन दे विच दित्ता होया। बाकी फेसबुक ग्रुप है, टैलीग्राम ग्रुप है, इंस्टा ग्रुप है, सारे लिंक आ जिहड़े तुहानूं डिस्क्रिप्शन दे विच मिल जाणगे। वैबसाइट ते जाके तुहानूं सारे लिंक मिल जाणगे जे तुसीं वैबसाइट ते भी जा वड़ोंगे। तो चलो आपां करदे आं स्टार्ट। सो पहला तुहाडा जिहड़ा क्वेश्चन एग्रीकल्चर दा, सो द पी एच वैल्यू ऑफ सोयल फॉर राइस कल्टीवेशन वेरीज इन रेंज। तो पी एच वैल्यू किहड़ी हुंदी हैगी, तां 4 तो 6, 5 तो 6.5, 6 तो 7, 7 तो 9। तो जिहड़ी पी एच वैल्यू हुंदी आ जी उह हुंदी आ 5 तो लैके 6.5, जां आपां इहनूं 5.5 तो 6.5 भी कह सकते हैं, ठीक है। सो इत्थे पी एच वैल्यू होनी चाहिए आ। सेंडी सोयल आ जिहड़ी उह इहदे वास्ते वधिया मन्नी जाती हैगी, सेंडी सोयल, ठीक है। तो हॉट एंड ह्यूमड आ जिहड़ा उह राइस कल्टीवेशन वास्ते बहुत ही लाहेवंद है, फायदा। कई बार क्लाइमेट पुछ लिया जाता गा, हॉट एंड ह्यूमड क्लाइमेट, ठीक है। तो जे पुछ लिया जाए भी किहड़ी सोयल आ जिहड़ी इहदे वास्ते वधिया नहीं हैगी, तां अल्केलाइन होगी ते एसडिक होगी, ये दोनों ही इहदे वास्ते वधिया नहीं हैगियां, राइट। सो यह चीज़ा जड़ियाँ तुसी याद रखनी है, पूछा जा सकता है। पी एच वैल्यू जी है 5 तो लैके 6.5 इहदा आंसर आजूगा, ठीक है। जिमें आप 5.5 तो लैके 6.5 कहा गया, मान लो ए ऑप्शन दे विच ना हुंदा, फिर आप आंसर 4 तो 6 ला सकते सीगे, ठीक है। बट 4 तो 6 आप 4 तक जा वड़े ना, इस करके वह लाया नहीं आप 5 तो लैके 6.5 फिर भी ठीक, ठीक है। चलो खैर, इस तो बाद आ गया आ आई आर 8 वरायटी ऑफ राइस इज़ इंट्रोड्यूस्ड इन इंडिया फ्रॉम। तो बेसिकली आई आर 8 आ जिहड़ी वरायटी राइस की आ, वरायटी आप जिवें किस्म पढ़ते हैं उस तरह आई आर 8 हो गया, जिवें आई आर 36 हो गया, यह जिहड़ियां हैगियां किस्म बेसिकली, ठीक है। सुपर राइस, गोल्डन राइस, मिराकल राइस, तो यह बेसिकली किस्म आ गई। तो यह जिहड़ी इंडिया दे विच इंट्रोड्यूस हुई आ, बट इंडिया दे विच यह कित्थों आई है, ठीक है। हालांकि इंट्रोड्यूस दो देशों दे विच हुई सी, इत्थे आप इंडिया एंड फिलीपींस भी कह सकते हैं, बट हाँ फिलीपींस दे विच पहला, उस तो बाद फिर इंडिया दे विच आ गई, ठीक है। सो आई आर 8 वरायटी है जिहड़ी इंट्रोड्यूस हुई है इन इंडिया दे विच फ्रॉम फिलीपींस, ठीक है। सो इहदा जिहड़ा आंसर आऊगा उह आजूगा बी आंसर आजूगा, ठीक है। ये तुसीं याद रखना गा कदों हुई सी इंट्रोड्यूस, 1966 दे विच, ठीक है। यह याद रख लो, कई बार पूछा जा सकता, यानी कि 1960 दे दहाके 1960s दे विच, यानी कि है 1966-65 का जिहड़ा टाइम पीरियड सीगा, 1966 ही सीगा, ठीक है। फिलीपींस इहदा आंसर आजूगा, ठीक है। एक क्वेश्चन होर पूछा जा सकता, मेरी याद आ गया फिलीपींस तो ही, कि जिहड़ा आई आर आर आई, ठीक है, इंटरनेशनल राइस रिसर्च इंस्टीट्यूट, ठीक है, जिहड़ा यह इंस्टीट्यूट है कित्थे है, इहदा हैडक्वार्टर वो फिलीपींस दे विच है, ठीक है। ये तुसीं याद रखना, फिलीपींस की कैपीटल की हुंदी हैगी, मनीला, ठीक है। ये चीज़ा जड़ियाँ बहुत इंपॉर्टेंट है। इंटरनेशनल राइस रिसर्च इंस्टीट्यूट यदि फुल फॉर्म है, याद रखियो, फिलीपींस दे विच इहदा हैडक्वार्टर पूछा जा सकता है, ठीक है। होर जानकारी चलो आप किसी ना किसी क्वेश्चन दे विच होर मिल जूगी आपां, याद रखियो, ठीक है। अच्छा, एक होर जिहड़ा मैं आई आर 8 दे नाल ही तुहानूं आई आर 36 दस्सिया गा, आई आर 36 आ जिहड़ा उसे नूं मिराकल राइस कहा जाता है, मिराकल राइस, ठीक है, मिराकल राइस कहा जाता है, ठीक है। तो यह जिहड़ी इहदी खोज हुई है वह अपने पंजाब दे ही है, ठीक है, यानी इंडिया दे ही है अपने, जिन्हां दा नाम हैगा जी एस खुश, ठीक है, पंजाब दे जंपल है। तो यह जिहड़ा आई आर आर आपां पढ़िया गा, इहदे इह चेयरमैन भी रह चुके, ठीक है। सो जी एस खुश बहुत तकड़ी परसनैलिटी है, इन्होंने आई आर 8 आ जिहड़ा डिवेलप किया, सॉरी आई आर 36 जिहड़ा वह डिवेलप किया, वरायटी है भी राइस की, इन्होंने डिवेलप्ड किया, ठीक है। सो यह पूछा जा सकता है, याद रखना, मिरेकल राइस कहते हैं। चलो खैर, तो इस तो बाद आ गया टुंगरो वायरस
ਇਜ਼ ਟਰਾਂਸਮਿਟਡ ਬਾਏ, ਤਾਂ ਜਿਹੜਾ ਇਹ ਵਾਇਰਸ ਆ ਰਾਈਸ ਦਾ ਬੇਸਿਕਲੀ, ਠੀਕ ਹੈ, ਤਾਂ ਇਹ ਜਿਹੜਾ ਵਾਇਰਸ ਹੈ ਇਹ ਟਰਾਂਸਮਿਟ ਕਿਵੇਂ ਹੁੰਦਾ ਗਾ, ਕਿਹਨਾਂ ਦੁਆਰਾ ਟਰਾਂਸਮਿਟ ਹੁੰਦਾ ਗਾ ਬੇਸਿਕਲੀ? ਸੋ ਸਟੈਮ ਬੋਰਰ, ਲੀਫ ਰੋਲਰ, ਗ੍ਰੀਨ ਲੀਫ ਹੋਪਰ, ਗਿਉਂਡੀ ਬੱਗ। ਸੋ ਇਹ ਜਿਹੜਾ ਹੁੰਦਾ ਗਾ ਜੀ, ਇਹ ਹੁੰਦਾ ਗਾ ਗ੍ਰੀਨ ਲੀਫ ਉੱਪਰ ਦੇ ਨਾਲ, ਠੀਕ ਹੈ, ਗ੍ਰੀਨ ਲੀਫ ਉੱਪਰ ਆ, ਉਹਦੇ ਨਾਲ ਟਿਊਂਗੋ ਵਾਇਰਸ ਆ ਜਿਹੜਾ ਉਹ ਯਾਨੀ ਕਿ ਹੁੰਦਾ ਗਾ, ਠੀਕ ਹੈ। ਸੋ ਯਾਦ ਰੱਖਣਾ ਗਾ ਭਾਈ, ਇਹਦੇ ਨਾਲ ਪੱਤੇ ਆ ਜਿਹੜੇ ਉਹ ਯਾਨੀ ਕਿ ਤੁਸੀਂ ਕਹਿ ਸਕਦੇ ਵੀ ਉਹਦੇ ਵਿੱਚ ਜਿਵੇਂ ਟੁੱਟਦੇ ਜੇ ਹੁੰਦੇ ਆ ਨਾ, ਉਸ ਤਰੀਕੇ ਦੇ ਨਾਲ ਹੋ ਜਾਂਦੇ ਹੈਗੇ, ਠੀਕ ਹੈ। ਜਿਹੜਾ ਲੀਫ ਤੁਹਾਡਾ ਰੋਲਰ ਆ, ਇਹਦੇ ਨਾਲ ਪੱਤੇ ਮੁੜ ਜਾਂਦੇ ਆ, ਤਾਂ ਸਿੰਪਟਮ ਇਹ ਪੱਤੇ। ਕਈ ਵਾਰ ਤੁਹਾਨੂੰ ਪੁੱਛ ਲਿਆ ਜਾਵੇ ਵੀ ਜਿਹਦੇ ਨਾਲ ਪੱਤੇ ਮੁੜ ਜੇ ਜਾਂਦੇ ਆ ਉਹ ਕਿਹੜਾ ਕਿਹਦੇ ਕਰਕੇ ਹੁੰਦੇ ਹੈਗੇ, ਉਹ ਤਾਂ ਉਹ ਲੀਫ ਰੋਲਰ ਕਰਕੇ ਹੁੰਦੇ ਆ, ਪੱਤੇ ਇਹਦੇ ਨਾਲ ਮੁੜਨ ਜੇ ਲੱਗ ਜਾਂਦੇ ਹੁੰਦੇ ਆ, ਠੀਕ ਹੈ। ਮੈਂ ਜ਼ਿਆਦਾ ਮੋੜਤੇ ਪਰ ਹਾਂ ਮੁੜ ਜਾਂਦੇ ਆ, ਠੀਕ ਹੈ। ਚਲੋ ਖੈਰ, ਤਾਂ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਗੱਲ ਨੈਕਸਟ ਦੀ, ਤਾਂ ਡੈੱਡ ਹਰਟ ਐਂਡ ਵਾਈਟ ਹੈੱਡ ਡੈਮੇਜ ਟੂ ਰਾਈਸ ਇਜ਼ ਕੌਜ਼ਡ ਬਾਏ। ਤਾਂ ਬੇਸਿਕਲੀ ਜਿਹੜੀ ਇਹ ਬਿਮਾਰੀ ਹੈ ਇਹਦੇ ਨਾਲ ਕੀ ਹੁੰਦੇ, ਪੱਤੇ ਜਿਹੜੇ ਉਹ ਵਾਈਟ ਹੋਣ ਲੱਗ ਜਾਂਦੇ ਆ ਡੈੱਡ ਹਰਟ ਨਾਲ, ਵਾਈਟ ਹੈੱਡ ਨਾਲ, ਤਾਂ ਉਹ ਵਾਈਟ ਹੈੱਡ ਦਾ ਉਹਦਾ ਨਾਮ ਤੋਂ ਹੀ ਪਤਾ ਲੱਗ ਰਿਹਾ ਹੈਗਾ, ਤਾਂ ਡੈੱਡ ਹਰਟ ਦਾ ਮਤਲਬ ਉਹ ਪੱਤੇ ਜਿਹੜੇ ਹੈਗੇ ਉਹ ਵਾਈਟ ਜਿਹੇ ਹੋਣ ਲੱਗ ਜਾਂਦੇ ਹੈਗੇ, ਠੀਕ ਹੈ। ਸੋ ਅਤੇ ਉਹਨਾਂ ਦੀ ਯਾਨੀ ਕਿ ਇਹ ਸਿੰਪਟਮ ਆ ਬੇਸਿਕਲੀ, ਠੀਕ ਹੈ। ਸੋ ਇਹ ਕਿਹਦੇ ਕਰਕੇ ਹੁੰਦੇ ਹੈਗੇ, ਤਾਂ ਇਹ ਜਿਹੜੇ ਹੁੰਦੇ ਹੈਗੇ ਜੀ, ਇਹ ਸਟੈਮ ਬੋਰਰ ਕਰਕੇ ਹੁੰਦੇ ਆ, ਠੀਕ ਹੈ। ਇਹ ਹੁੰਦੇ ਹੈਗੇ ਸਟੈਮ ਬੋਰਰ ਕਰਕੇ, ਠੀਕ ਹੈ। ਸੋ ਇਹ ਯਾਦ ਰੱਖਣਾ ਗਾ ਤੁਸੀਂ, ਸਟੈਮ ਬੋਰਰ, ਠੀਕ ਹੈ। ਆਰਮੀ ਵਾਰਮ ਆ ਜਿਹੜਾ, ਆਰਮੀ ਵਾਰਮ ਕਰਕੇ ਜਿਹੜੇ ਪੱਤੇ ਆ ਉਹ ਯੈਲੋ ਜਿਹੇ ਹੋਣ ਲੱਗ ਜਾਂਦੇ, ਯੈਲੋ ਜਿਹੇ ਧੱਬੇ ਪੈ ਜਾਂਦੇ ਹੁੰਦੇ ਆ, ਠੀਕ ਹੈ, ਯੈਲੋ ਜਿਹੇ ਧੱਬੇ ਪੈ ਜਾਂਦੇ ਹੁੰਦੇ ਆਰਮੀ ਵਾਰਮ ਕਰਕੇ। ਲੀਫ ਰੋਲਰ ਕਰਕੇ ਜਿਹੜੇ ਪੱਤੇ ਰੋਲ ਹੋਣ ਲੱਗ ਜਾਂਦੇ, ਮੁੜਨ ਜਿਹੇ ਲੱਗ ਜਾਂਦੇ ਹੁੰਦੇ ਆ, ਠੀਕ ਹੈ। ਅਤੇ ਗਾਲ ਮਿਜ ਆ ਜਿਹੜਾ, ਗਾਲ ਮਿਜ ਕਰਕੇ ਜਿਹੜਾ ਹੈਗਾ ਉਹ ਕੀ ਹੁੰਦਾ ਗਾ ਬੇਸਿਕਲੀ, ਜਿਹੜੇ ਆਪਾਂ ਪੈਨੀਕਲਸ ਪੜ੍ਹੇ ਸੀ ਨਾ ਕੱਲ੍ਹ, ਪੈਨੀਕਲਸ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਇਨਫਲੋਰੀਸੈਂਸ ਹੁੰਦਾ ਗਾ ਯਾਨੀ ਕਿ ਪੱਤੀਆਂ ਉਹ ਲੱਗ ਜਾਂਦੀਆਂ, ਜਿਹੜੇ ਫੁੱਲ ਆਉਣ ਲੱਗ ਜਾਂਦੇ ਆ, ਉਹ ਪੈਨੀਕਲ ਹੁੰਦਾ ਗਾ, ਉਹਨੂੰ ਆਪਾਂ ਪੈਨੀਕਲ ਦੇ ਨਾਮ ਨਾਲ ਜਾਣਦੇ ਹਾਂ, ਤਾਂ ਉਹ ਪ੍ਰੋਡਿਊਸ ਹੋਣੇ ਬੰਦ ਹੋ ਜਾਂਦੇ ਆ, ਉਹ ਫੇਲ ਹੋ ਜਾਂਦੇ, ਯਾਨੀ ਕਿ ਪੱਤੀਆਂ ਉਹਨੂੰ ਹਟ ਜਾਂਦੀਆਂ, ਯਾਨੀ ਕਿ ਫਸਲ ਖਰਾਬ ਹੀ ਹੁੰਦੀ ਹੈ ਬੇਸਿਕਲੀ, ਠੀਕ ਹੈ। ਸੋ ਜਾਂ ਫਿਰ ਐਂ ਕਹਿ ਸਕਦੇ ਹੋ ਵੀ ਜਿਵੇਂ ਪੱਤੀਆਂ ਦੇ ਵਿੱਚ ਕੈਵਿਟੀਆਂ ਹੁੰਦੀਆਂ, ਟੋਏ ਜਿਹੇ ਹੁੰਦੇ ਆ, ਉਹ ਪੈਣ ਲੱਗ ਜਾਂਦੇ, ਕੀੜੇ ਲੱਗ ਜਾਂਦੇ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਆ, ਅਤੇ ਉਹ ਇਹਦੇ ਕਰਕੇ ਹੁੰਦਾ ਗਾ, ਤਾਂ ਉਸੇ ਸਿਚੁਏਸ਼ਨ ਨੂੰ ਆਪਾਂ ਕੀ ਕਹਿੰਦੇ ਹੈਗੇ, ਉਸੇ ਸਿਚੁਏਸ਼ਨ ਨੂੰ ਆਪਾਂ ਸਿਲਵਰੀ ਸੂਟ ਵੀ ਕਹਿੰਦੇ ਹਾਂ, ਸਿਲਵਰੀ ਸੂਟ, ਸਿਲਵਰੀ ਸ਼ੂਟ। ਯਾਦ ਰੱਖਣਾ, ਕਈ ਵਾਰੀ ਪੁੱਛ ਲਿਆ ਜਾਂਦਾ ਵੀ ਜਿਹੜੀ ਗਾਲ ਮਿੱਝ ਹੈ ਇਹਦੇ ਕਰਕੇ ਜਿਹੜੀ ਬਿਮਾਰੀ ਹੁੰਦੀ ਹੈਗੀ ਉਹਨੂੰ ਆਪਾਂ ਕੀ ਕਹਿੰਦੇ ਹੈਗੇ, ਤਾਂ ਉਹਨੂੰ ਆਪਾਂ ਕਹਿੰਦੇ ਹਾਂ ਸਿਲਵਰੀ ਸ਼ੂਟ, ਠੀਕ ਹੈ। ਜਾਂ ਫਿਰ ਸਿਲਵਰੀ ਸ਼ੂਟ ਦਾ ਹੀ ਦੂਸਰਾ ਨਾਮ ਆ ਜਿਹੜਾ, ਅਨੀਅਨ ਸ਼ੂਟ, ਅਨੀਅਨ ਸ਼ੂਟ, ਠੀਕ ਹੈ, ਅਨੀਅਨ ਸ਼ੂਟ। ਤਾਂ ਇਹਦੇ ਕਰਕੇ ਹੁੰਦਾ ਗਾ, ਲੀਫ ਰੋਲਰ ਕਰਕੇ ਪੱਤੇ ਮੁੜ ਜਾਂਦੇ, ਆਰਮੀ ਵਾਰਮ ਕਰਕੇ ਯੈਲੋ ਧੱਬੇ ਪੈ ਜਾਂਦੇ ਆ, ਅਤੇ ਸਟੈਮ ਬੋਰਰ ਕਰਕੇ ਤਾਂ ਵਾਈਟ ਹੈੱਡ ਹੋ ਜਾਂਦਾ ਗਾ, ਡੈੱਡ ਹਰਟ ਹੋ ਜਾਂਦਾ, ਠੀਕ ਹੈ। ਸੋ ਇਹ ਯਾਦ ਰੱਖਣੇ ਚੀਜ਼ਾਂ। ਇਸ ਤੋਂ ਬਾਅਦ ਆ ਗਿਆ ਜੀ ਤੁਹਾਡਾ ਅਲਾ ਕੁਸ਼ਚਨ ਹੀ ਆ ਗਿਆ, ਸਿਲਵਰੀ ਸ਼ੂਟ ਆਰ ਅਨੀਅਨ ਸ਼ੂਟ ਆ ਜਿਹੜਾ ਸਿੰਪਟਮ ਆਫ ਰਾਈਸ ਟਿਲਰਸ ਇਜ਼ ਕੌਜ਼ਡ ਬਾਏ। ਤਾਂ ਸਿਲਵਰ ਸ਼ੂਟ ਅਤੇ ਅਨੀਅਨ ਸ਼ੂਟ ਆ ਜਿਹੜਾ, ਇਹ ਕਿਹਦੇ ਕਰਕੇ ਹੁੰਦਾ ਜੀ, ਗਾਲ ਮਿਜ ਕਰਕੇ, ਲੀਫ ਰੋਲਰ ਆਪਾਂ ਨੂੰ ਪਤਾ ਲੱਗ ਗਿਆ, ਠੀਕ ਹੈ। ਸੋ ਇਹ ਤੁਸੀਂ ਯਾਦ ਚੀਜ਼ਾਂ ਰੱਖਣੀਆਂ ਹੈਗੀਆਂ, ਠੀਕ ਹੈ। ਹੁਣ ਆਹ ਜਿਹੜਾ ਹੈਗਾ, ਇੱਥੋਂ ਵੀ ਕੁਸ਼ਚਨ ਪੁੱਛਿਆ ਜਾਂਦਾ ਜੀ ਉਂਡੀ ਬਗ ਤੋਂ, ਤਾਂ ਬੇਸਿਕਲੀ ਇਹ ਤੋਂ ਕੁਸ਼ਚਨ ਇਹ ਪੁੱਛਿਆ ਜਾਂਦਾ ਹੁੰਦਾ ਵੀ ਇਹਦੇ ਸਿੰਪਟਮ ਕੀ ਹੈ ਪਹਿਲਾਂ ਦਾ। ਸਿੰਪਟਮ ਇਹਦੇ ਇਹ ਆ ਵੀ ਫਸਲ 'ਚੋਂ ਤੁਹਾਨੂੰ ਨਾ ਸਮੈਲ ਬਹੁਤ ਬੈਡ ਆਉਣ ਲੱਗ ਜਾਂਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਫੂਲ ਸਮੈਲ, ਅਤੇ ਇਹਦੇ ਬੇਸਿਕਲੀ ਸਮੈਲ ਬਹੁਤ ਗੰਦੀ ਆਉਣ ਲੱਗ ਜਾਂਦੀ ਆ, ਠੀਕ ਹੈ, ਫਸਲ ਖਰਾਬ ਹੋ ਜਾਂਦੀ ਆ, ਠੀਕ ਹੈ। ਸੋ ਅਤੇ ਇਹ ਕਿਹੜੇ ਟਾਈਮ 'ਤੇ ਜ਼ਿਆਦਾਤਰ ਹੁੰਦੀ ਆ, ਇਹ ਰਿਪਨਿੰਗ ਟਾਈਮ 'ਤੇ ਜ਼ਿਆਦਾਤਰ ਹੁੰਦੀ ਆ, ਜਦੋਂ ਫਸਲ ਬੇਸਿਕਲੀ ਪੱਕ ਜਾਂਦੀ ਹੈ ਉਦੋਂ ਇਹ ਹੁੰਦੀ ਹੈਗੀ ਰਿਪਨਿੰਗ ਟਾਈਮ, ਠੀਕ ਹੈ। ਜਾਂ ਫਿਰ ਉਸ ਟਾਈਮ 'ਤੇ ਵੀ ਆਪਾਂ ਕਹਿ ਸਕਦੇ ਹਾਂ ਯਾਨੀ ਕਿ ਉਹਨੂੰ ਮਿਲਕਿੰਗ ਸਟੇਜ ਵੀ ਕਹਿ ਸਕਦੇ ਹਾਂ, ਮਿਲਕਿੰਗ ਸਟੇਜ, ਦੁਧੀਆ ਸਟੇਜ, ਮਿਲਕਿੰਗ ਸਟੇਜ 'ਤੇ ਇਹ ਟਾਈਮ 'ਤੇ ਹੋ ਜਾਂਦੀ ਹੈ ਯੂਨਿਟੀ ਬਗ, ਠੀਕ ਹੈ। ਬਟ ਇਹਦਾ ਜਿਹੜਾ ਆਂਸਰ ਹੈ ਸਿਲਵਰੀ ਸ਼ੂਟ ਅਤੇ ਅਨੀਅਨ ਸ਼ੂਟ ਆ ਜਿਹੜਾ ਇਹ, ਗਾਲ ਮਿਜ ਕਰਕੇ, ਠੀਕ ਹੈ, ਬੀ ਆਪਸ਼ਨ। ਇਸ ਤੋਂ ਬਾਅਦ ਆ ਗਿਆ ਗਰਾਸੀ ਸਟੰਟ ਵਾਇਰਸ ਆਫ ਰਾਈਸ ਇਜ਼ ਟਰਾਂਸਮਿਟਡ ਬਾਏ। ਤਾਂ ਜਿਵੇਂ ਆਪਾਂ ਟਿਊਂਗਰੋ ਪੜ੍ਹਿਆ ਗਾ, ਠੀਕ ਹੈ, ਵੀ ਟਿਊਂਗਰੋ ਵਾਇਰਸ ਆ ਜਿਹੜਾ ਉਹ ਕਿਹਦੇ ਕਰਕੇ ਹੁੰਦਾ ਗਾ, ਟਿਊਂਗਰੋ ਵਾਇਰਸ ਆ ਜਿਹੜਾ ਉਹ ਗ੍ਰੀਨ ਲੀਫ ਉੱਪਰ ਕਰਕੇ ਹੁੰਦਾ, ਠੀਕ ਹੈ। ਉਸੇ ਤਰ੍ਹਾਂ ਗਰਾਸੀ ਸਟੰਟ ਵਾਇਰਸ ਆ ਜਿਹੜਾ ਰਾਈਸ ਨੂੰ ਹੁੰਦਾ ਗਾ, ਇਹ ਬਰਾਊਨ ਕਰਕੇ ਹੁੰਦਾ ਗਾ, ਠੀਕ ਹੈ। ਸੋ ਇਹ ਯਾਦ ਰੱਖਣਾ ਗਾ, ਗਰਾਸੀ ਸਟੰਟ ਆ ਜਿਹੜਾ ਉਹ ਬਰਾਊਨ ਕਰਕੇ ਹੁੰਦਾ ਗਾ, ਧਿਆਨ ਦੇ ਨਾਲ ਇਹਨੂੰ ਕਰਨਾ ਗਾ। ਕਈ ਵਾਰੀ ਆਪਾਂ ਗਰਾਸੀ ਪੜ੍ਹ ਲੈਂਦੇ ਤਾਂ ਇਸ ਕਰਕੇ ਫਿਰ ਆਪਾਂ ਗ੍ਰੀਨ ਆਨਸਰ ਲਾ ਦਿੰਦੇ ਹਾਂ, ਬਟ ਨਹੀਂ, ਇਹ ਬਰਾਊਨ ਪਲਾਂਟ ਉੱਪਰ ਦੇ ਨਾਲ ਹੁੰਦਾ ਗਾ, ਠੀਕ ਹੈ ਨਾ। ਜਿਹੜਾ ਟਿਊਂਗਰੋ ਵਾਇਰਸ ਆ ਉਹ ਹੁੰਦਾ ਗਾ ਗ੍ਰੀਨ ਉੱਪਰ, ਲੀਫ ਉੱਪਰ ਦੇ ਨਾਲ, ਠੀਕ ਹੈ। ਸੋ ਇਹ ਯਾਦ ਰੱਖਣਾ ਗਾ। ਇਸ ਤੋਂ ਬਾਅਦ ਆ ਗਿਆ ਜਿਉਂਡੀ ਬਗ, ਇਨਸੈਕਟ ਅਟੈਕ ਔਨ ਰਾਈਸ ਡਿਊਰਿੰਗ ਜਰਮੀਨੇਸ਼ਨ, ਫਲਾਵਰਿੰਗ, ਮਿਲਕਿੰਗ ਸਟੇਜ, ਹਾਰਵੈਸਟਿੰਗ ਸਟੇਜ। ਤਾਂ ਕਦੋਂ ਹੋਊਗਾ? ਮਿਲਕਿੰਗ ਸਟੇਜ 'ਤੇ, ਠੀਕ ਹੈ, ਜਾਂ ਫਿਰ ਰਿਪਨਿੰਗ ਸਟੇਜ ਆਪਾਂ ਕਹਿ ਦਿੰਦੇ ਹਾਂ, ਠੀਕ ਹੈ।
ਸੋ ਉਸ ਟਾਈਮ 'ਤੇ ਇਹ ਅਟੈਕ ਕਰਦੀ ਹੈ। ਸੋ ਭਾਈ ਇਹ ਇਨਸੈਕਟ ਆ ਜਿਹੜਾ ਭੈੜਾ ਹੁੰਦਾ, ਫਸਲ ਨੂੰ ਪੂਰੀ ਨੂੰ ਖਰਾਬ ਕਰ ਦਿੰਦਾ, ਠੀਕ ਹੈ। ਸੋ ਆਹ ਅੱਛਾ ਹਾਂ, ਇਹ ਜਾਣਕਾਰੀ ਤੁਹਾਨੂੰ ਮੈਂ ਦੇਣੀ ਸੀਗੀ। ਜਾਣਕਾਰੀ ਕੀ ਹੈ ਕਿ ਭਾਈ ਇੰਡੀਅਨ ਪੋਲਿਟੀ ਦਾ ਐਮ ਸੀ ਕਿਊ ਦਾ ਕੋਰਸ ਆ ਰਿਹਾ। ਦੇਖੋ ਜਿਵੇਂ ਐਗਰੀਕਲਚਰ ਆਪਾਂ ਕਰ ਰਹੇ ਹਾਂ, ਐਗਰੀਕਲਚਰ ਤਾਂ ਚਲੋ ਇੱਥੇ ਜਿਹੜਾ ਚੱਲ ਹੀ ਰਿਹਾ ਕਿਉਂਕਿ ਆਲਰੇਡੀ ਬਹੁਤ ਵਧੀਆ ਢੰਗ ਦੇ ਨਾਲ ਚੱਲ ਰਿਹਾ ਹੈਗਾ ਸਾਰਾ ਕੁਛ, ਠੀਕ ਹੈ। ਜਿਵੇਂ ਇਹਦੇ ਵਿੱਚ ਮੈਂ ਪੂਰੀ ਐਕਸਪਲੇਨੇਸ਼ਨ ਕਰਦਾ, ਹਾਲਾਂਕਿ ਇਹ ਜਿਹੜੀਆਂ ਚੀਜ਼ਾਂ ਇਹਨਾਂ ਦੇ ਵਿੱਚ ਰਿਸਰਚ ਵਰਕ ਮੇਰਾ ਜ਼ਿਆਦਾ ਲੱਗਦਾ ਕਿਉਂਕਿ ਪਰਟੀਕੁਲਰ ਸਬਜੈਕਟ ਮੇਰੇ ਆਪਦੇ ਹੈ ਨਹੀਂ ਗੇ, ਬਟ ਇੰਡੀਅਨ ਪੋਲਿਟੀ ਹੋ ਗਿਆ, ਇੰਡੀਅਨ ਹਿਸਟਰੀ ਹੋ ਗਿਆ, ਇਹ ਸਬਜੈਕਟ ਮੇਰੇ ਆਪਦੇ ਆ, ਠੀਕ ਹੈ, ਜਿਨ੍ਹਾਂ ਨੂੰ ਮੈਂ ਬਹੁਤ ਵਧੀਆ ਢੰਗ ਦੇ ਨਾਲ ਪੜ੍ਹਾਉਣਾ ਵੀ ਹੈ ਅਤੇ ਪੜ੍ਹਾਏ ਵੀ ਹੋਏ ਆ, ਠੀਕ ਹੈ, ਚਾਹੇ ਉਹ ਅਨਅਕੈਡਮੀ 'ਤੇ ਕਹਿ ਲਓ, ਚਾਹੇ ਇੱਥੇ ਇਸ ਚੈਨਲ 'ਤੇ ਵੀ ਕਹਿ ਲਓ। ਤਾਂ ਇਹਦੇ ਜਿਹੜੇ ਚੈਪਟਰ ਵਾਈਜ਼ ਤੁਹਾਨੂੰ ਐਮ ਸੀ ਕਿਊ ਕਰਵਾਊਂਗਾ ਕਿਉਂਕਿ ਹੁਣ ਬਹੁਤ ਟਾਈਮ ਤੁਹਾਡੇ ਕੋਲ ਵਿਹਲਾ ਗਾ। ਤੁਸੀਂ ਇੰਡੀਅਨ ਪੋਲਿਟੀ ਨੂੰ ਐਵੇਂ ਤਿਆਰ ਕਰ ਸਕਦੇ ਹੋ ਕਿ ਜੇਕਰ ਤੁਸੀਂ ਪੀ ਸੀ ਐੱਸ ਦੀ ਵੀ ਤਿਆਰੀ ਕਰਨੀ ਹੋਵੇ ਤਾਂ ਪੀ ਸੀ ਐੱਸ ਦੇ ਵੀ ਜਿਹੜੇ ਕੁਸ਼ਚਨ ਆ ਤੁਸੀਂ ਉਹ ਵੀ ਆਰਾਮ ਨਾਲ ਕਰ ਸਕੋ, ਠੀਕ ਹੈ, ਯਾਨੀ ਕਿ ਪ੍ਰੀ ਲੈਵਲ ਦੇ ਕੁਸ਼ਚਨ ਆ ਜਿਹੜੇ ਆਪਣੇ ਸਟੇਟ ਪੰਜਾਬ ਦੀ ਗੱਲ ਕਰਦਾ ਮੈਂ, ਠੀਕ ਹੈ। ਤਾਂ ਪੰਜਾਬ ਦੇ ਜਾਂ ਪੰਜਾਬ ਦਾ ਪੀ ਸੀ ਐੱਸ ਕੀ, ਤੁਸੀਂ ਚਾਹੇ ਕਿਸੇ ਵੀ ਸਟੇਟ ਦਾ ਪੀ ਸੀ ਐੱਸ ਚੱਕ ਲਓ, ਯੂ ਪੀ ਐੱਸ ਸੀ 'ਚ ਥੋੜ੍ਹਾ ਜਿਹਾ ਲੈਵਲ ਚੱਕਿਆ ਜਾਂਦਾ ਗਾ, ਬਟ ਕੋਈ ਵੀ ਸਟੇਟ ਦਾ ਤੁਸੀਂ ਪੀ ਸੀ ਐੱਸ ਚੱਕ ਲਓ ਤਾਂ ਉਹਦੇ ਵਿੱਚ ਇੰਡੀਅਨ ਪੋਲਿਟੀ ਬਹੁਤ ਤਕੜੇ ਲੈਵਲ ਦੀ ਨਹੀਂ ਆਉਂਦੀ। ਬਟ ਮੈਂ ਤੁਹਾਨੂੰ ਇਹ ਇਨਸ਼ੋਰ ਕਰ ਰਿਹਾਗਾ ਕਿ ਆਪਾਂ ਬਹੁਤ ਤਕੜੇ ਲੈਵਲ ਦੇ ਕੁਸ਼ਚਨ ਕਰਾਂਗੇ ਜਿਹਦੇ ਨਾਲ ਤੁਸੀਂ ਪੀ ਸੀ ਐੱਸ ਦੇ ਪ੍ਰੀ ਕੁਸ਼ਚਨ ਬਹੁਤ ਹੀ ਵਧੀਆ ਢੰਗ ਦੇ ਨਾਲ ਕਰ ਸਕਦੇ ਹੋ। ਹੁਣ ਚੈਪਟਰ ਵਾਈਜ਼ ਐਮ ਸੀ ਕਿਊ ਆ, ਹੁਣ ਦੇਖੋ ਮੈਂ ਪੀ ਸੀ ਐੱਸ ਦੀ ਜਦੋਂ ਗੱਲ ਕਰਦਾ ਤਾਂ ਹੁਣ ਮੈਨੂੰ ਪਲੀਜ਼ ਕੁਸ਼ਚਨ ਇਹ ਨਹੀਂ ਆਉਣੇ ਚਾਹੀਦੇ ਕਿ ਸਰ ਕੀ ਇਹ ਪਟਵਾਰੀ ਵਾਸਤੇ, ਕੀ ਇਹ ਕਿਸੇ ਹੋਰ ਇਗਜ਼ਾਮ ਵਾਸਤੇ ਇੰਪੋਰਟੈਂਟ ਰਹੂਗਾ। ਮੈਂ ਜਦੋਂ ਪੀ ਸੀ ਐੱਸ ਦੀ ਗੱਲ ਕਰਤੀ ਤਾਂ ਇਹਦਾ ਮਤਲਬ ਇਹ ਆ ਵੀ ਜਿੰਨੇ ਜਹਾਨ ਦੇ ਤੁਹਾਡੇ ਪੀ ਸੀ ਐੱਸ ਤੋਂ ਬਾਅਦ ਪੇਪਰ ਹੁੰਦੇ ਆ ਉਹ ਸਾਰੇ ਇੰਪੋਰਟੈਂਟ ਆ, ਯਾਨੀ ਕਿ ਇੰਡੀਅਨ ਪੋਲਿਟੀ ਦਾ ਕੋਈ ਵੀ ਕੁਸ਼ਚਨ ਤੁਸੀਂ ਕਦੇ ਵੀ ਨਹੀਂ ਛੱਡੋਗੇ, ਇੰਨਾ ਵਧੀਆ ਢੰਗ ਦੇ ਨਾਲ ਆਪਾਂ ਕਰਾਂਗੇ। ਚੈਪਟਰ ਵਾਈਜ਼ ਐਮ ਸੀ ਕਿਊ ਹੋਣਗੇ, ਮਿਸਲੇਨੀਅਸ ਕੁਸ਼ਚਨ ਵੀ ਹੋਣਗੇ। ਚੈਪਟਰ ਵਾਈਜ਼ ਕੁਸ਼ਚਨ ਦਾ ਮਤਲਬ ਇਹ ਹੈ ਵੀ ਚੈਪਟਰ ਵਾਈਜ਼ ਦਾ ਮਤਲਬ ਟੋਪਿਕ ਵਾਈਜ਼, ਠੀਕ ਹੈ। ਜਿਵੇਂ ਮੰਨ ਲਓ ਆਪਾਂ 1909 ਐਕਟ ਬਾਰੇ ਪੜ੍ਹ ਰਹੇ ਹਾਂ, ਠੀਕ ਹੈ, 1857 ਐਕਟ ਬਾਰੇ ਪੜ੍ਹ ਰਹੇ ਹਾਂ, ਠੀਕ ਹੈ, ਗੁੱਡ ਗਵਰਨੈਂਸ ਬਾਰੇ ਪੜ੍ਹ ਰਹੇ ਹਾਂ, ਪ੍ਰੈਜੀਡੈਂਟ ਬਾਰੇ ਪੜ੍ਹ ਰਹੇ ਹਾਂ, ਗਵਰਨਰ ਬਾਰੇ ਪੜ੍ਹ ਰਹੇ ਹਾਂ, ਠੀਕ ਹੈ ਨਾ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਪਰਟੀਕੁਲਰ ਚੈਪਟਰ ਵਾਈਜ਼ ਤੁਹਾਨੂੰ ਕੁਸ਼ਚਨ ਮਿਲਣਗੇ। ਚੈਪਟਰ ਵਾਈਜ਼ ਆਪਾਂ ਉਹਨਾਂ ਕੁਸ਼ਚਨਾਂ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਫੁੱਲ ਐਕਸਪਲੇਨੇਸ਼ਨ, ਜਿਵੇਂ ਆਪਾਂ ਮੈਂ ਇਹਦੇ ਵਿੱਚ ਤੁਹਾਨੂੰ ਐਕਸਟਰਾ ਪੁਆਇੰਟਸ ਦੱਸ ਦਾਂਗਾ, ਠੀਕ ਹੈ, ਉਹਦੇ ਵਿੱਚ ਵੀ ਐਕਸਟਰਾ ਪੁਆਇੰਟ ਦਿੱਤੇ ਜਾਣਗੇ, ਠੀਕ ਹੈ। ਪੀ ਡੀ ਐੱਫ ਆ ਜਿਹੜੀ ਤੁਹਾਨੂੰ ਅਵੇਲੇਬਲ ਹੋਊਗੀ, ਪੀ ਡੀ ਐੱਫ ਦਾ ਮਤਲਬ ਜਿਹੜੇ ਮੈਂ ਕੁਸ਼ਚਨ ਕਰਵਾ ਰਿਹਾਗਾ ਉਹਨਾਂ ਦੀ ਪੀ ਡੀ ਐੱਫ ਤੁਹਾਨੂੰ ਮਿਲ ਜੂਗੀ, ਠੀਕ ਹੈ, ਪੂਰੀ ਐਕਸਪਲੇਨੇਸ਼ਨ ਦੇ ਨਾਲ। ਹਾਲਾਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਆਪਣੇ ਨੋਟਸ ਬਣਾਓ ਕਿਉਂਕਿ ਜਦੋਂ ਫੁੱਲ ਐਕਸਪਲੇਨੇਸ਼ਨ ਹੋਊਗਾ ਉਹ ਤਾਂ ਲਿਖੇ ਨਹੀਂ ਨਾ ਹੁੰਦੇ, ਉਹ ਤਾਂ ਬੋਲਣੇ ਪੈਂਦੇ ਹੈਗੇ, ਠੀਕ ਹੈ, ਤਾਂ ਫਿਰ ਉਹ ਚੀਜ਼ਾਂ ਤੁਸੀਂ ਆਪਣੇ ਆਪ ਨੋਟ ਕਰਨੇ ਹੈਗੇ। ਬਟ ਹਾਂ, ਮੈਂ ਪੀ ਡੀ ਐੱਫ ਕੁਸ਼ਚਨਾਂ ਦੀ ਅਵੇਲੇਬਲ ਜ਼ਰੂਰ ਕਰਵਾਊਂਗਾ। ਵੀਡੀਓ ਲੈਕਚਰ ਹੋਣਗੇ ਤੁਹਾਡੇ ਕੋਲ, ਪ੍ਰਾਈਵੇਟ ਲਿੰਕ ਆਊਗਾ। ਪ੍ਰਾਈਵੇਟ ਲਿੰਕ ਦਾ ਮਤਲਬ ਤੁਹਾਨੂੰ ਇੱਕ ਲਿੰਕ ਭੇਜਿਆ ਜਾਊਗਾ, ਚਾਹੇ ਤੁਸੀਂ ਵਟਸਐਪ 'ਤੇ ਹੋ, ਚਾਹੇ ਟੈਲੀਗ੍ਰਾਮ 'ਤੇ ਹੋ, ਚਾਹੇ ਜੀਮੇਲ 'ਤੇ ਹੋ। ਤਾਂ ਕਹਿਣ ਦਾ ਮਤਲਬ ਜਦੋਂ ਵੀ ਤੁਸੀਂ ਕਿਤੇ ਵੀ ਕਹੋਗੇ ਵੀ ਸਾਨੂੰ ਇੱਥੇ ਪ੍ਰਾਈਵੇਟ ਲਿੰਕ ਭੇਜ ਦਿਓ, ਤੁਹਾਨੂੰ ਉੱਥੇ ਪ੍ਰਾਈਵੇਟ ਲਿੰਕ ਆ ਜਿਹੜਾ, ਹਾਲਾਂਕਿ ਮੈਂ ਤਾਂ ਇਹੀ ਕਹੂੰਗਾ ਕਿ ਇੱਕ ਗਰੁੱਪ ਬਣ ਜੂਗਾ ਜਿੱਥੇ ਤੁਹਾਨੂੰ ਗਰੁੱਪ ਦੇ ਵਿੱਚ ਸਾਰਾ ਕੁਝ ਮਿਲ ਜਾਇਆ ਕਰੂਗਾ, ਠੀਕ ਹੈ। ਵੀਡੀਓ ਲੈਕਚਰ ਹੈ ਜਿਹੜੇ ਕਿ ਪ੍ਰਾਈਵੇਟ ਲਿੰਕ ਆ, ਅਤੇ ਹੁਣ ਇਹਦੀ ਪ੍ਰਾਈਸ ਆ, ਕਾਫੀ ਮੈਨੂੰ ਇਹ ਵੀ ਕਹਿਣਗੇ ਕਿ ਸਰ ਫ੍ਰੀ ਕਰ ਦਿਓ, ਕਾਫੀ ਮੈਨੂੰ ਇਹ ਵੀ ਕਹਿਣਗੇ ਕਿ ਸਰ ਘੱਟ ਕਰ ਦਿਓ, ਕਾਫੀ ਮੈਨੂੰ ਇਹ ਵੀ ਕਹਿਣਗੇ ਕਿ ਸਰ ਫੀਸ ਤੁਸੀਂ ਕਿਉਂ ਕਰ ਲਈ, ਤੁਸੀਂ ਲਾਲਚ ਕਰ ਲਿਆ। ਦੇਖੋ ਜਿੰਨੇ ਮੂੰਹ ਉਨੀਆਂ ਗੱਲਾਂ, ਮੈਂ ਤੁਹਾਨੂੰ ਇੱਕੋ ਗੱਲ ਦੱਸਤੀ ਕਿ ਜਿਸ ਹਿਸਾਬ ਦੀ ਮੇਰੀ ਮਿਹਨਤ ਹੈ, ਜਿਸ ਹਿਸਾਬ ਦੀ ਅਸੀਂ ਮਿਹਨਤ ਮੈਂ ਮਿਹਨਤ ਕਰਦਾਂਗਾ, ਠੀਕ ਹੈ, ਉਸ ਮਿਹਨਤ ਦਾ ਕਦੇ ਵੀ ਮੁੱਲ ਪਿਆ ਨਹੀਂ, ਅਤੇ ਨਾ ਹੀ ਮੈਂ ਉਹਦਾ ਮੁੱਲ ਪਾਇਆ ਗਾ, ਠੀਕ ਹੈ, ਨਾ ਹੀ ਮੈਂ ਕਹਿੰਦਾ ਕਿ ਤੁਸੀਂ ਮੁੱਲ ਉਹਦਾ ਪਾਓ। ਪਰ ਠੀਕ ਹੈ, ਇਹ ਜਿਹੜਾ ਪ੍ਰਾਈਸ ਆ ਇਹ ਬਹੁਤ ਸੋਚ ਸਮਝ ਕੇ ਲਿਆ ਜਾਂਦਾ ਹੁੰਦਾ, ਕਦੇ ਵੀ ਕੋਈ ਵੀ ਬੰਦਾ ਲਾਲਚ ਨਹੀਂ ਕਰਦਾ। ਜੇ ਮੈਂ ਮੇਰੇ ਵਰਗੇ ਨੇ ਲਾਲਚ ਕਰਨਾ ਹੀ ਹੋਵੇ ਤਾਂ 1000 ਤੋਂ ਵੱਧ ਵੀਡੀਓਜ਼ ਪਈਆਂ ਯੂਟਿਊਬ 'ਤੇ, ਇੰਨਾ ਕੁਛ ਪਿਆ, ਜਾਂ ਐਗਰੀਕਲਚਰ ਮੈਂ ਇੰਨਾ ਵਧੀਆ ਪੜ੍ਹਾਈ ਜਾਂਦਾ, ਇੰਨਾ ਜ਼ਿਆਦਾ ਰਿਸਰਚ ਹੋ ਰਿਹਾ, ਉਹ ਸਬਜੈਕਟ ਪੜ੍ਹਾ ਰਿਹਾ ਜਿਹੜੇ ਮੇਰੇ ਆਪਦੇ ਸਬਜੈਕਟ ਹੈ ਨਹੀਂ ਕਿ ਮੈਨੂੰ ਲੋੜ ਤੋਂ ਵੱਧ ਉਹਦੇ 'ਤੇ ਰਿਸਰਚ ਕਰਨੀ ਪੈਂਦੀ ਆ ਕਿ ਕਦੇ ਕੋਈ ਗਲਤ ਚੀਜ਼ ਨਾ ਪੜ੍ਹਾਈ ਜਾਵੇ। ਬਹੁਤ ਐਕੂਰੇਟ, ਬਹੁਤ ਮੱਥਾ ਵੱਜਦਾ ਸਾਰਾ ਦਿਨ ਤੁਹਾਡੇ ਵਾਸਤੇ, ਜਿਹੜਾ ਪੜ੍ਹਨ ਦਾ ਟਾਈਮ ਉਹ ਮੇਰੇ ਹਿਸਾਬ ਨਾਲ ਫਿਕਸ ਹੋਊਗਾ, ਪਰ ਪੜ੍ਹਾਉਣ ਦਾ ਟਾਈਮ ਕਦੇ ਫਿਕਸ ਨਹੀਂ ਹੁੰਦਾ। ਤੁਹਾਨੂੰ ਇੱਕ ਵੀਡੀਓ ਮਿਲ ਜਾਂਦੀ ਆ 20 ਮਿੰਟਾਂ ਦੀ, 25 ਮਿੰਟਾਂ ਦੀ, ਬਟ ਉਸ ਦੇ ਬਿਹਾਈਂਡ ਕਿੰਨੀ ਜ਼ਿਆਦਾ ਉਸ 'ਤੇ ਮਿਹਨਤ ਹੁੰਦੀ ਆ ਉਹ ਕਦੇ ਕਿਸੇ ਨੂੰ ਵੀ ਨਹੀਂ ਦਿਸਦੀ ਹੁੰਦੀ, ਠੀਕ ਹੈ। ਤਾਂ ਇਹ ਮੈਨੂੰ ਲੱਗਦਾ ਵੀ ਇੰਨਾ ਕੁ ਮੁੱਲ ਆ ਜਿਹੜਾ ਉਹ ਤੁਸੀਂ ਪੇ ਵੀ ਕਰ ਸਕਦੇ ਹੋ, ਅਤੇ ਉਹ ਮੈਨੂੰ ਵੀ ਇੱਕ ਬੂਸਟ ਅਪ ਕਰੂਗਾ ਕਿ ਹਾਂ ਯਾਰ, ਮੈਂ ਮੈਨੂੰ ਕਿਸੇ ਨੇ ਪੇ ਕੀਤਾ, ਮੇਰੇ 'ਤੇ ਕਿਸੇ ਨੇ ਇੰਨਾ ਜ਼ਿਆਦਾ ਯਕੀਨ ਕੀਤਾ ਗਾ ਕਿ ਹਾਂ ਸਰ ਮਿਹਨਤ ਕਰ ਰਿਹਾ ਅਤੇ ਉਹਦੇ ਵਿੱਚ ਸਾਡਾ ਯੋਗਦਾਨ ਹੈਗਾ, ਠੀਕ ਹੈ। ਤਾਂ ਜਦੋਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਕਿ ਤਾਂ ਉਹਦੇ ਨਾਲ ਬਹੁਤ ਵਧੀਆ ਕੰਟੈਂਟ ਤਿਆਰ ਹੁੰਦੇ ਆ, ਬਹੁਤ ਵਧੀਆ ਪੜ੍ਹਾਈ ਹੁੰਦੀ ਹੈਗੀ, ਠੀਕ ਹੈ। ਸੋ 1500 ਰੁਪਈਆ, ਇਹ 1500 ਰੁਪਈਆ ਤੁਹਾਡਾ ਤਾਂ ਲੈ ਰਿਹਾਗਾ, ਇਹਦਾ ਮਤਲਬ ਇਹ ਆ ਕਿ ਤੁਹਾਨੂੰ ਇੰਡੀਅਨ ਪੋਲਿਟੀ ਦਾ ਕੁਸ਼ਚਨ ਕਿਤੋਂ ਵੀ ਗੜਬੜ ਨਾ ਕਰੂਗਾ ਕਿਸੇ ਵੀ ਪੇਪਰ ਦੇ ਵਿੱਚ। ਯਾਨੀ ਤੁਸੀਂ ਜਦੋਂ ਵੀ
ਐਕਸਪਲੇਨੇਸ਼ਨ ਬਹੁਤ ਹੀ ਵਧੀਆ ਢੰਗ ਦੇ ਨਾਲ ਕਰਾਂਗੇ। ਜਿਵੇਂ ਮੰਨ ਲਓ ਮੈਂ ਕਿਸੇ ਵੀ ਕੁਐਸਚਨ ਦੀ ਗੱਲ ਕਰਦਾ, ਜਿਵੇਂ ਮੰਨ ਲਓ ਮੈਂ ਕਿਸੇ ਐਕਟ ਬਾਰੇ ਪੜ੍ਹ ਰਿਹਾ ਕਿ 1919 ਦਾ ਕੁਐਸਚਨ ਕੋਈ ਐਕਟ ਆ ਗਿਆ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ 1919 ਐਕਟ ਦੀਆਂ ਸਾਰੀਆਂ ਗੱਲਾਂ ਉਹ ਦੱਸਦਾ ਜਿੱਥੋਂ ਕੁਐਸਚਨ ਪੁੱਛੇ ਜਾ ਸਕਦੇ ਆ। ਨੋਟ ਕਰਨਾ ਤੁਹਾਡੀ ਗੱਲ ਹੈ, ਜੇ ਨੋਟ ਹੀ ਨਾ ਕੀਤਾ ਫਿਰ ਭਾਈ ਮਾੜੀ ਗੱਲ ਹੈ, ਠੀਕ ਹੈ। ਸੋ ਮੇਰੇ ਹਿਸਾਬ ਨਾਲ ਬਹੁਤ ਹੀ ਜਾਇਜ਼ ਹੈ, ਪੇਟੀਐਮ, ਗੂਗਲ ਪੇ, ਡੈਬਿਟ ਕਾਰਡ, ਤੁਸੀਂ ਜੋ ਵੀ ਤੁਹਾਡੇ ਕੋਲ ਹੈਗਾ ਤੁਸੀਂ ਉਹਦੇ ਨਾਲ ਪੇਮੈਂਟ ਕਰ ਸਕਦੇ ਹੋ। ਅਤੇ ਇਹ ਜਿਹੜਾ ਬੈਚ ਆ ਬੇਸਿਕਲੀ, ਠੀਕ ਆ, ਇਹ ਬੈਚ ਆ ਜਿਹੜਾ ਉਹ 20 ਅਪ੍ਰੈਲ ਤੋਂ ਲੈ ਕੇ ਅਤੇ ਤੁਸੀਂ ਕਹਿ ਸਕਦੇ ਹੋ ਵੀ 22 ਅਪ੍ਰੈਲ ਦੇ ਵਿੱਚ ਸਟਾਰਟ ਹੋ ਜੂਗਾ, ਠੀਕ ਹੈ, 22 ਅਪ੍ਰੈਲ ਦੇ ਵਿੱਚ ਸਟਾਰਟ ਹੋ ਜੂਗਾ, ਠੀਕ ਹੈ। ਤਾਂ ਇਹ ਮੈਂ ਤੁਹਾਨੂੰ ਇਨਫੋਰਮੇਸ਼ਨ ਦੇ ਦੂੰਗਾ, ਠੀਕ ਹੈ, ਕਿ 20 ਅਪ੍ਰੈਲ ਨੂੰ ਸਟਾਰਟ ਹੋਊਗਾ ਜਾਂ 22 ਅਪ੍ਰੈਲ ਨੂੰ ਸਟਾਰਟ ਹੋਊਗਾ, ਕਿਉਂਕਿ 20 ਅਪ੍ਰੈਲ ਨੂੰ ਸਟਾਰਟ ਹੋਣਾ ਥੋੜ੍ਹਾ ਜਿਹਾ ਮੁਸ਼ਕਲ ਲੱਗਦਾ, 22 ਤਰੀਕ ਨੂੰ ਤਾਂ ਪੱਕਾ ਹੋ ਹੀ ਜਾਣਾ। ਵੈਸੇ ਤੁਸੀਂ 22 ਹੀ ਮੰਨ ਕੇ ਚੱਲੋ, ਠੀਕ ਹੈ, ਕਿਉਂਕਿ 5-4 ਦਿਨ ਪਏ ਆ, ਠੀਕ ਹੈ, ਕੰਟੈਂਟ ਵਗੈਰਾ ਤਿਆਰ ਆਲਰੇਡੀ ਹੋ ਰਿਹਾ, ਮੇਰਾ ਪਹਿਲਾਂ ਹੀ ਤੋਂ ਹੀ ਮਨ ਸੀ ਇਹ ਬਣਾਉਣ ਦਾ, ਠੀਕ ਹੈ। ਸੋ ਬਾਕੀ ਬਣਦਾ ਵੀ ਰਹੂਗਾ ਟਾਈਮ ਟੂ ਟਾਈਮ। ਅਤੇ ਹੁਣ ਜੇ ਤੁਸੀਂ ਕਹੋਗੇ ਕਿ ਸਰ ਆਪਾਂ ਨੰਬਰ ਆਫ ਕੁਐਸਚਨ ਕਿੰਨੇ ਕਰਾਂਗੇ, ਇਹਦਾ ਕੋਈ ਅੰਤ ਨਹੀਂ ਹੈਗਾ, ਕਿਉਂਕਿ ਜਦੋਂ ਮੈਂ ਤੁਹਾਨੂੰ ਇਹੀ ਕਹਿਤਾ ਕਿ ਕੰਪਲੀਟ ਪੋਲਿਟੀ, ਪੋਲਿਟੀ ਦਾ ਕੋਈ ਵੀ ਆਪਾਂ ਕੋਨਾ ਛੱਡਣਾ ਨਹੀਂ ਜਿੱਥੋਂ ਕੁਐਸਚਨ ਪੁੱਛੇ ਜਾਂਦੇ ਨਹੀਂ, ਠੀਕ ਹੈ। ਸਾਰੇ ਕੁਐਸਚਨ ਆਪਾਂ ਕਰ ਲਾਂਗੇ, ਚਾਹੇ ਤੁਹਾਡੇ ਕੋਲ ਲੂਸੈਂਟ ਦੀ ਬੁੱਕ ਪਈ ਆ, ਓਬਜੈਕਟਿਵ ਦੀ, ਚਾਹੇ ਅਰਿਹੰਤ ਦੀ ਬੁੱਕ ਪਈ ਆ, ਉਹਨਾਂ ਦੇ ਸਾਰੇ ਕੁਐਸਚਨ ਤੁਹਾਡੇ ਹੋ ਜਾਣਗੇ। ਇੰਨੀ ਮੈਂ ਗਰੰਟੀ ਦੇ ਦਿੰਦਾ। ਹੁਣ ਦੇਖ ਲਓ ਕਿੰਨੇ ਕੁ ਕੁਐਸਚਨ ਹੁੰਦੇ ਆ, 2000 ਕੁਐਸਚਨ ਵੀ ਹੋ ਸਕਦਾ, 3000 ਵੀ ਹੋ ਸਕਦਾ, 5000 ਵੀ ਹੋ ਸਕਦਾ। ਤਾਂ ਮੈਂ ਜਦੋਂ ਫੁੱਲ ਐਕਸਪਲੇਨੇਸ਼ਨ ਦੀ ਗੱਲ ਕਰ ਰਿਹਾ ਤਾਂ ਉਹ ਐਕਸਟਰਾ ਚੀਜ਼ਾਂ ਜਿਨ੍ਹਾਂ ਤੋਂ ਕੁਐਸਚਨ ਹਜੇ ਤੱਕ ਸ਼ਾਇਦ ਨਹੀਂ ਆਏ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੁਐਸਚਨ ਮਿਲ ਜਾਣਗੇ, ਤਾਂ ਬਹੁਤ ਹੀ ਵਧੀਆ ਢੰਗ ਦੇ ਨਾਲ। ਇਹ ਮੈਂ ਇੰਡੀਅਨ ਪੋਲੀਟੀ ਉਹ ਕਹਿ ਰਿਹਾ ਜਿਹਦੇ ਵਿੱਚ ਕਰੰਟ ਈਵੈਂਟਸ ਵੀ ਇਨਵੋਲਵ ਹੋ ਸਕਦੇ ਆ। ਕਰੰਟ ਈਵੈਂਟਸ ਦਾ ਮਤਲਬ ਜਿਵੇਂ ਮੰਨ ਲਓ 370 ਦੀ ਆਪਾਂ ਆਰਟੀਕਲ ਦੀ ਗੱਲ ਕਰਦੇ ਹਾਂ, ਜਿਹੜਾ ਕਿ ਹਾਲੇ ਦੇ ਵਿੱਚ ਤੁਹਾਨੂੰ ਪਤਾ ਯੂਟੀਆਂ ਬਣ ਗਈਆਂ, ਸਟੇਟ ਇੱਧਰ ਉੱਧਰ ਹੋ ਗਏ, ਸੋ ਵੀ ਹੈ, ਹੈ ਨਾ, ਤਾਂ ਉਹਨਾਂ ਬਾਰੇ ਵੀ ਆਪਾਂ ਚਰਚਾ ਕਰਾਂਗੇ, ਠੀਕ ਹੈ ਨਾ। ਸੋ ਕਹਿਣ ਦਾ ਮਤਲਬ ਇਹਦੇ ਵਿੱਚ ਬਹੁਤ ਹੀ ਵਾਸਟ ਤਰੀਕੇ ਨਾਲ ਕਰਾਇਆ ਜਾਊਗਾ। ਹਾਂ, ਇੰਨਾ ਜ਼ਰੂਰ ਮੈਂ ਤੁਹਾਨੂੰ ਇਨਸ਼ੋਰ ਕਰ ਦਿੰਦਾ, ਮੰਨ ਲਓ ਤੁਸੀਂ ਕਲਾਸ ਲੈ ਲਈ, 10-15 ਦਿਨ ਹੋ ਗਏ, 20 ਦਿਨ ਹੋ ਗਏ, ਅਤੇ ਤੁਹਾਨੂੰ ਐਂ ਲੱਗਦਾ ਕਿ ਯਾਰ ਸਾਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ, ਬੇਸ਼ੱਕ ਇਮਾਨਦਾਰੀ ਦੇ ਨਾਲ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਕਿ ਸਰ ਮੈਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਇਆ। ਜੇ ਇਮਾਨਦਾਰੀ ਰੱਖੋਗੇ ਉਹਦੇ ਵਿੱਚ ਲੌਜਿਕ ਹੋਣਾ ਚਾਹੀਦਾ ਹੈਗਾ ਕਿ ਸਰ ਤੁਸੀਂ ਤਾਂ ਆਏ ਕਹਿੰਦੇ ਸੀ ਅਤੇ ਕਿਰਾਇਆ ਪਰ ਆਏ ਆ, ਜਿਹੜੀਆਂ ਮੈਂ ਗੱਲਾਂ ਇਹ ਕਹਿ ਰਿਹਾ ਹੈਗਾ ਵੀ ਆਏ ਕਰਾਂਗੇ, ਜੇ ਉਵੇਂ ਨਾ ਕੀਤਾ ਤਾਂ ਇਹ ਵੀਡੀਓ ਹਮੇਸ਼ਾ ਸੇਵ ਰਹੂਗੀ, ਕਿਉਂਕਿ ਐਗਰੀਕਲਚਰ ਦੇ MCQ ਦੇ ਵਿੱਚ ਮੈਂ ਕਰਵਾ ਰਿਹਾ ਹੈਗਾ। ਸੋ ਤੁਹਾਨੂੰ ਪੈਸੇ ਆ ਜਿਹੜੇ 1500 ਦੀ ਥਾਂ 'ਤੇ ਮੈਂ 2000 ਦਊਂਗਾ, ਜੇ ਮੈਂ ਜਿਵੇਂ ਕਹਿ ਰਿਹਾ ਉਵੇਂ ਨਾ ਕੀਤਾ, ਠੀਕ ਹੈ। ਸੋ ਇਹ ਕਹਿਣੀਆਂ ਗੱਲਾਂ ਬਹੁਤ ਛੋਟੀਆਂ ਹੁੰਦੀਆਂ, ਕਿਉਂਕਿ ਮੇਰਾ ਐਕਸਪੀਰੀਅੰਸ ਤਾਂ 4-5 ਸਾਲ ਦਾ ਹੋ ਗਿਆ, ਔਨਲਾਈਨ ਸਟੱਡੀ ਮੈਂ ਪੜ੍ਹਾ ਹੀ ਰਿਹਾ ਹੈਗਾ, ਠੀਕ ਹੈ, ਚਾਹੇ ਉਹ ਕਿਸੇ ਵੀ ਪਲੇਟਫਾਰਮ 'ਤੇ ਹੋਵੇ, ਬਹੁਤ ਪਲੇਟਫਾਰਮ 'ਤੇ ਪੜ੍ਹਾਇਆ ਮੈਂ, ਠੀਕ ਹੈ, ਚਾਹੇ ਉਹਦੇ ਵਿੱਚ ਪੇਡ ਕੋਰਸ ਵੀ ਆ ਮੇਰੇ, ਅਨਪੇਡ ਤਾਂ ਹੈਗੇ ਆ, ਫਰੀ ਦੇ ਵਿੱਚ ਤਾਂ ਮਾਸ਼ਾਅੱਲਾ ਬਹੁਤ ਕੁਛ ਪਿਆ ਗਾ, ਠੀਕ ਹੈ। ਸੋ ਕਹਿਣ ਦਾ ਮਤਲਬ, ਅਤੇ ਬਾਕੀ ਕਲਾਸ ਆ ਜਿਹੜੀ ਉਹ ਅਲਟਰਨੇਟ ਡੇ ਹੋ ਸਕਦੀ ਹੈ, ਅਲਟਰਨੇਟ ਡੇ ਦਾ ਮਤਲਬ ਇੱਕ ਦਿਨ ਛੱਡ ਕੇ, ਠੀਕ ਹੈ। ਕਲਾਸ ਕਿੰਨੇ ਦਿਨ ਚੱਲੂਗੀ, ਕਿੰਨਾ ਟਾਈਮ ਚੱਲੂਗੀ, ਇਹਦਾ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਆਪਾਂ ਕੰਪਲੀਟ ਕਰਨਾ ਗਾ। ਹਾਂ, ਲੋਕਡਾਊਨ ਟਾਈਮ ਪੀਰੀਅਡ ਹੈਗਾ ਅਤੇ ਆਪਾਂ ਬਹੁਤ ਕੁਛ ਕਰਾਂਗੇ, ਬਹੁਤ ਕੁਛ ਕਰਨ ਵਾਲਾ, ਠੀਕ ਹੈ। ਸੋ ਮੇਰੇ ਹਿਸਾਬ ਨਾਲ ਤੁਹਾਨੂੰ ਵਧੀਆ ਲੱਗਿਆ ਹੋਊਗਾ ਅਤੇ 1500 ਤੁਸੀਂ ਇਹ ਜ਼ਰੂਰ ਦੇਣਾ ਜ਼ਰੂਰ ਹੈ, ਠੀਕ ਹੈ। ਚਲੋ ਖੈਰ, ਤਾਂ ਬਾਕੀ ਤੁਸੀਂ ਕੋਈ ਵੀ ਕੁਐਰੀ ਵਗੈਰਾ ਤੁਸੀਂ ਕੰਟੈਕਟ ਕਰ ਸਕਦੇ ਹੋ, ਡਿਟੇਲਸ ਆ ਜਿਹੜੀਆਂ ਜਿਵੇਂ ਵਟਸਐਪ ਕਰ ਸਕਦੇ ਹੋ ਤੁਸੀਂ ਇਸ ਨੰਬਰ 'ਤੇ 8986906566, ਜੀਮੇਲ ਕਰ ਸਕਦੇ ਹੋ onlystudy12499@gmail.com, ਟੈਲੀਗ੍ਰਾਮ ਆ ਰੇਸ ਅਕੈਡਮੀ ਅਫੀਸ਼ੀਅਲ 'ਤੇ, ਉੱਥੇ ਤੁਸੀਂ ਜਦੋਂ ਜਾਓਗੇ ਉੱਥੇ ਸਰਚ ਮੈਂਬਰਸ ਹੁੰਦਾ ਗਾ, ਜਿਹੜੇ ਮਤਲਬ ਮੈਂਬਰ ਬਣੇ ਹੁੰਦੇ ਉਹਨਾਂ ਦੇ ਵਿੱਚੋਂ ਐਡਮਿਨ ਲੱਭ ਲਿਓ, ਤਾਂ ਉੱਥੇ ਸੀਕ੍ਰੇਟ ਚੈਟ 'ਤੇ ਮੈਨੂੰ ਮੈਸੇਜ ਕਰ ਸਕਦੇ ਹੋ ਟੈਲੀਗ੍ਰਾਮ 'ਤੇ, ਫੇਸਬੁੱਕ ਆ ਉੱਥੇ ਮੈਨੂੰ ਮੈਸੇਜ ਕਰ ਸਕਦੇ ਹੋ, ਵੈਬਸਾਈਟ ਆ ਮੈਨੂੰ ਉੱਥੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ, ਉੱਥੇ ਵੀ ਚੈਟ ਬਾਕਸ ਬਣਿਆ ਹੁੰਦਾ ਗਾ, ਠੀਕ ਹੈ। ਉੱਥੇ ਤੁਹਾਨੂੰ ਇੰਸਟਾਗ੍ਰਾਮ ਦਾ ਵੀ ਲਿੰਕ ਮਿਲ ਜੂਗਾ, ਉੱਥੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੋ ਬੇਸਿਕਲੀ ਇਹ ਕੰਟੈਕਟ ਡਿਟੇਲਸ ਆ, ਬਾਕੀ ਤੁਹਾਨੂੰ ਮੰਨ ਲਓ ਇਹ ਨਹੀਂ ਲੋੜ ਹੈਗੀ ਪੋਲਿਟੀ ਦੀ, ਤਾਂ ਸ਼ੇਅਰ ਕਰ ਦਿਓ ਕਿਸੇ ਨਾਲ, ਕਿਸੇ ਨੂੰ ਦੱਸ ਦਿਓ ਕਿ ਹਾਂ ਜੇ ਤੁਹਾਨੂੰ ਵਧੀਆ ਲੱਗਦਾ ਗਾ ਪੜ੍ਹਾਉਣਾ, ਮਤਲਬ ਜਿਹੜੀ ਮੇਰੀ ਪੜ੍ਹਾਉਣ ਦਾ ਤਰੀਕਾ ਗਾ, ਤੁਹਾਨੂੰ ਪਤਾ ਯਕੀਨ ਹੈ ਤਾਂ ਤੁਸੀਂ ਕਿਸੇ ਨੂੰ ਦੱਸ ਵੀ ਸਕਦੇ। ਚਲੋ ਖੈਰ, ਤਾਂ ਟੈਸਟ ਵੇਟ ਆਫ ਬਾਸਮਤੀ ਰਾਈਸ, ਤਾਂ ਟੈਸਟ ਵੇਟ ਆਫ ਬਾਸਮਤੀ ਰਾਈਸ ਤਾਂ 15 ਗ੍ਰਾਮ, 21 ਗ੍ਰਾਮ, 24 ਗ੍ਰਾਮ ਅਤੇ 30 ਗ੍ਰਾਮ, ਤਾਂ ਇਹਦਾ ਜਿਹੜਾ ਆਂਸਰ ਆਜੂਗਾ ਜੀ ਉਹ ਆਜੂਗਾ 21 ਗ੍ਰਾਮ, ਠੀਕ ਹੈ। ਇਹ ਕੁਐਸਚਨ ਵੀ ਪੁੱਛ ਲਏ ਜਾਂਦੇ ਬਾਸਮਤੀ ਰਾਈਸ ਦਾ ਹੋ ਗਿਆ, ਜਿਵੇਂ ਮੰਨ ਲਓ ਵੀਟ ਦਾ ਪੁੱਛ ਲਿਆ, ਠੀਕ ਹੈ, ਵੀਟ ਦਾ ਕਿੰਨਾ ਹੁੰਦਾ ਗਾ 40 ਗ੍ਰਾਮ, ਵੀਟ ਦਾ 40 ਗ੍ਰਾਮ ਹੁੰਦਾ ਗਾ, ਠੀਕ ਹੈ। ਬਾਰਲੇ ਦਾ ਮੰਨ ਲਓ ਪੁੱਛ ਲੈਣ, ਬਾਰਲੇ ਦਾ, ਤਾਂ ਬਾਰਲੇ ਦਾ ਵੀ ਹੁੰਦਾ 35-40 ਗ੍ਰਾਮ, ਠੀਕ ਹੈ। ਸੋ ਇਸੇ ਤਰੀਕੇ ਦੇ ਨਾਲ ਤੁਹਾਨੂੰ ਪੁੱਛ ਸਕਦੇ ਆ ਸੋਇਆਬੀਨ ਦਾ ਹੁੰਦਾ ਗਾ ਲਗਭਗ 55 ਗ੍ਰਾਮ, ਠੀਕ ਹੈ। ਸੋ ਇਹ ਚੀਜ਼ਾਂ ਜਿਹੜੀਆਂ ਮਾੜੀਆਂ ਮੋਟੀਆਂ ਪੁੱਛੇ ਜਾਂਦੇ, ਟੈਸਟ ਵੇਟ ਵਗੈਰਾ ਪੁੱਛੇ ਜਾਂਦੇ ਆ, ਸੋ ਇਹ ਤੁਸੀਂ ਯਾਦ ਰੱਖਣਾ, ਟੈਸਟ ਵੇਟ ਆਫ ਬਾਸਮਤੀ ਰਾਈਸ ਇਜ਼ 21 ਗ੍ਰਾਮ, ਠੀਕ ਹੈ। ਬਾਕੀ ਤੁਸੀਂ ਨੋਟ ਕਰ ਲੈਣਾ ਜਿਹੜੇ ਮੈਂ ਦੱਸਿਆ। ਹੁਣ ਇਸ ਤੋਂ ਬਾਅਦ ਆ ਗਿਆ ਗੋਲਡਨ ਰਾਈਸ ਇਜ਼ ਅ ਰਿਚ ਸੋਰਸ ਆਫ, ਤਾਂ ਤੁਸੀਂ ਰਾਈਸ ਪੜ੍ਹਦੇ ਹੋ ਜਿਵੇਂ
ਆਪਣਾ ਜਿਹੜਾ ਬਰਾਊਨ ਰਾਈਸ ਹੋ ਗਿਆ, ਵਾਈਟ ਰਾਈਸ ਹੋ ਗਿਆ। ਹੁਣ ਗੋਲਡਨ ਰਾਈਸ ਬੇਸਿਕਲੀ ਕੀ ਆ? ਗੋਲਡਨ ਰਾਈਸ ਨੂੰ ਯਾਨੀ ਕਿ ਜਿਹੜੀ ਜੈਨੇਟਿਕਲੀ ਤਿਆਰ ਕੀਤਾ ਗਿਆ ਇਹਨੂੰ, ਠੀਕ ਹੈ, ਜੈਨੇਟਿਕ ਇੰਜੀਨੀਅਰਿੰਗ ਰਾਹੀਂ ਤਿਆਰ ਇਹਨੂੰ ਤਿਆਰ ਕੀਤਾ ਗਿਆ। ਕਿਉਂ ਤਿਆਰ ਕੀਤਾ ਗਿਆ? ਇਹਦਾ ਕਾਰਨ ਬੇਸਿਕਲੀ ਇਹ ਆ ਕਿ ਜਿੰਨੇ ਤਰ੍ਹਾਂ ਦੇ ਵੀ ਰਾਈਸ ਆਪਣੇ ਨੈਚੁਰਲ ਦੇ ਵਿੱਚ ਆ, ਨੇਚਰ ਦੇ ਵਿੱਚ ਆ, ਨੈਚੁਰਲ ਜਿਹੜੇ ਆਪਣੇ ਆਪਾਂ ਯਾਨੀ ਕਿ ਨੈਚੁਰਲ ਦਾ ਮਤਲਬ ਜਿਹੜੇ ਆਪਾਂ ਯਾਨੀ ਕਿ ਜਿਹੜੇ ਵਾਈਟ ਬਰਾਊਨ ਹੋ ਗਿਆ ਜਾਂ ਬਰਾਊਨ ਰਾਈਸ ਹੋ ਗਿਆ, ਵਾਈਟ ਰਾਈਸ ਹੋ ਗਿਆ, ਹੈ ਨਾ, ਤਾਂ ਇਹਨਾਂ ਦੇ ਵਿੱਚ ਜਿਹੜਾ ਬੀਟਾ ਕੈਰੋਟੀਨ ਆ ਜਿਹੜਾ ਉਹ ਪਾਇਆ ਜਾਂਦਾ ਗਾ। ਜਾਂ ਐਂ ਕਹਿ ਸਕਦੇ ਹੋ ਬੀਟਾ ਕੈਰੋਟੀਨ ਸਾਰਿਆਂ ਦੇ ਵਿੱਚ ਆ, ਬਟ ਵਿਟਾਮਿਨ ਏ ਆ ਜਿਹੜਾ ਉਹ ਕਿਸੇ ਦੇ ਵਿੱਚ ਨਹੀਂ ਸੀਗਾ, ਕਿਉਂਕਿ ਰਾਈਸ ਆ ਜਿਹੜੀ ਉਹ ਸਾਊਥ ਏਸ਼ੀਆ ਦੀ ਬਹੁਤ ਵੱਡੀ ਇੱਕ ਕਲਟੀਵੇਸ਼ਨ ਹੈ ਜਿਹੜੀ ਕਿ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਖਾਂਦੇ ਆ। ਤਾਂ ਇਸ ਤਰੀਕੇ ਦੇ ਨਾਲ ਸਾਇੰਟਿਸਟਾਂ ਨੇ ਇਹ ਸੋਚਿਆ ਕਿ ਜੇਕਰ ਰਾਈਸ ਇੰਨੀ ਜ਼ਿਆਦਾ ਯਾਨੀ ਕਿ ਪੱਧਰ 'ਤੇ ਖਾਈ ਜਾਂਦੀ ਹੈ, ਇੰਨੇ ਜ਼ਿਆਦਾ ਪੱਧਰ 'ਤੇ ਉਗਾਈ ਜਾਂਦੀ ਹੈ, ਤਾਂ ਲੋਕਾਂ ਦੇ ਵਿੱਚ ਵਿਟਾਮਿਨ ਏ ਦੀ ਕਮੀ ਹੋ ਜੂਗੀ। ਇਸੇ ਕਰਕੇ ਇਹਨੂੰ ਜੈਨੇਟਿਕ ਇੰਜੀਨੀਅਰ ਰਾਹੀਂ ਤਿਆਰ ਕੀਤਾ ਗਿਆ, ਗੋਲਡਨ ਰਾਈਸ ਨੂੰ, ਠੀਕ ਹੈ। ਤਾਂ ਗੋਲਡਨ ਰਾਈਸ ਨੂੰ ਜੈਨੇਟਿਕ ਇੰਜੀਨੀਅਰ ਤਿਆਰ ਕੀਤਾ ਗਿਆ ਜਿਹਦੇ ਵਿੱਚ ਵਿਟਾਮਿਨ ਏ ਦੀ ਬਹੁਤਾਤ ਹੁੰਦੀ ਹੈ, ਠੀਕ ਹੈ। ਸੋ ਇਹ ਚੀਜ਼ਾਂ ਭਾਈ ਯਾਦ ਰੱਖਿਓ, ਠੀਕ ਹੈ। ਕਈ ਵਾਰੀ ਪੁੱਛ ਲਿਆ ਜਾਂਦਾ ਵੀ ਕਿਹੜਾ ਸਾਇੰਟਿਸਟ ਸੀ ਜਿਹਨੇ ਇਹ ਸੋਚਿਆ ਸੀਗਾ, ਤਾਂ ਪੀਟਰ ਬੇਅਰ 1992 ਦੇ ਵਿੱਚ ਇਹਨਾਂ ਨੇ ਲਗਭਗ ਸੋਚਿਆ ਸੀਗਾ, ਠੀਕ ਹੈ, ਅਤੇ 2000 ਦੇ ਵਿੱਚ ਇਹਨਾਂ ਨੇ ਤਿਆਰ ਕਰ ਲਿਆ ਸੀ। ਹੁਣ 2000 ਦੇ ਵਿੱਚ ਵੀ ਜਿਹੜਾ ਇਹਨਾਂ ਨੇ ਤਿਆਰ ਕੀਤਾ ਸੀ ਬੇਸਿਕਲੀ ਪੀਟਰ ਬੇਅਰ ਵਰਗਿਆਂ ਨੇ 2000 ਦੇ ਵਿੱਚ ਜਿਹੜਾ ਤਿਆਰ ਕੀਤਾ ਸੀ ਉਹਦੇ ਵਿੱਚ ਵੀ ਲਗਭਗ ਜਿਹੜਾ ਵਿਟਾਮਿਨ ਏ ਸੀ ਉਹ 2% ਤੱਕ ਹੀ ਸੀ, ਯਾਨੀ ਕਿ ਬਹੁਤ ਜ਼ਿਆਦਾ ਵਧੀਆ ਨਹੀਂ ਸੀਗਾ ਹਜੇ ਵੀ, ਠੀਕ ਹੈ। ਸਕਸੈਸ ਤਾਂ ਹੋ ਗਿਆ ਸੀਗਾ, ਫਿਰ ਇਹਨੂੰ ਮੋਡੀਫਾਈ ਕਰਕੇ 2005 ਦੇ ਵਿੱਚ ਯਾਨੀ ਕਿ ਫੁੱਲੀ ਸਕਸੈਸਫੁੱਲ ਹੋ ਗਿਆ। ਯਾਨੀ ਜਿਹੜਾ ਅੱਜ ਆਪਾਂ ਗੋਲਡਨ ਰਾਈਸ ਖਾਂਦੇ ਹਾਂ ਉਹ 2005 ਵਾਲਾ, ਅਤੇ ਉਹ ਕਿਵੇਂ ਹੁੰਦਾ ਗਾ? ਜਿਵੇਂ ਮੰਨ ਲਓ ਜਿਹੜਾ 2000 ਦੇ ਵਿੱਚ ਬਣਿਆ ਉਹਨੂੰ ਆਪਾਂ ਗੋਲਡਨ ਰਾਈਸ ਟਾਈਪ 1 ਕਹਿੰਦੇ ਹਾਂ, ਅਤੇ ਜਿਹੜਾ 2005 ਦੇ ਵਿੱਚ ਹੋ ਗਿਆ ਗੋਲਡਨ ਰਾਈਸ ਟਾਈਪ 2, ਠੀਕ ਹੈ। ਸੋ ਟਾਈਪ 2 ਆ ਜਿਹੜੀ ਹੁਣ ਜਿਹੜੀ ਮੋਡੀਫਾਈ ਹੋਈ ਹੋਈ ਹੈ ਆਪਾਂ ਉਹ ਖਾਂਦੇ ਹਾਂ, ਠੀਕ ਹੈ। ਤਾਂ ਕਹਿਣ ਦਾ ਮਤਲਬ ਕੀ ਹੈ ਕਿ ਵਿਟਾਮਿਨ ਏ ਦੀ ਕਮੀ ਨਾ ਹੋਵੇ, ਇਸੇ ਕਰਕੇ ਜੈਨੇਟਿਕ ਇੰਜੀਨੀਅਰ ਰਾਹੀਂ ਗੋਲਡਨ ਰਾਈਸ ਆ ਜਿਹੜਾ ਤਿਆਰ ਕੀਤਾ ਗਿਆ ਗਾ, ਠੀਕ ਹੈ। ਸੋ ਇਹ ਭਾਈ ਚੀਜ਼ਾਂ ਤੁਸੀਂ ਯਾਦ ਰੱਖਣੀਆਂ, ਪੜ੍ਹਨੀਆਂ, ਸੋ ਪੁੱਛਿਆ ਜਾ ਸਕਦਾ ਗਾ, ਠੀਕ ਆ। ਆਪਣੇ ਵੀ ਸਾਊਥ ਦੇ ਵਿੱਚ ਇਹਨੂੰ ਖਾਧਾ ਜਾਂਦਾ ਗਾ, ਜਾਂ ਅਮੈਰੀਕਾ ਦੇ ਸਾਈਡ ਜੇਕਰ ਦੇਖਿਆ ਜਾਵੇ ਤਾਂ ਗੋਲਡਨ ਰਾਈਸ ਦੀ ਉੱਧਰ ਬਹੁਤ ਬਹੁਤਾਤ ਆ, ਠੀਕ ਹੈ। ਸੋ ਯਾਦ ਰੱਖਣਾ ਭਾਈ 2005 ਦੇ ਵਿੱਚ ਸਕਸੈਸਫੁੱਲ ਹੋਇਆ ਗੋਲਡਨ ਰਾਈਸ ਇਜ਼ ਏ ਰਿਚ ਸੋਰਸ ਆਫ ਵਿਟਾਮਿਨ ਏ। ਹਾਂ, ਬੀਟਾ ਕੈਰੋਟੀਨ ਤਾਂ ਇਹਦੇ ਵਿੱਚ ਹੁੰਦਾ ਹੀ ਹੁੰਦਾ, ਬੀਟਾ ਕੈਰੋਟੀਨ ਤਾਂ ਸਾਰਿਆਂ ਦੇ ਵਿੱਚ ਹੀ ਆ। ਇਹ ਯਾਦ ਰੱਖਣਾ, ਕਈ ਵਾਰੀ ਪੁੱਛ ਲਿਆ ਜਾਂਦਾ ਵੀ ਰਾਈਸ ਦੇ ਵਿੱਚ ਬਹੁਤ ਆਤ ਕੀ ਦੀ ਹੈ, ਤਾਂ ਬੀਟਾ ਕੈਰੋਟੀਨ ਦੀ ਆ, ਬਟ ਜੇਕਰ ਗੋਲਡਨ ਰਾਈਸ ਆ ਜਾਵੇ ਫਿਰ ਵਿਟਾਮਿਨ ਏ ਦੀ ਆ, ਠੀਕ ਹੈ। ਇਸ ਤੋਂ ਬਾਅਦ ਆ ਗਿਆ ਜੀ ਆਈਡੀਆ ਆਫ ਸੁਪਰ ਰਾਈਸ ਵਾਜ਼ ਗਿਵਨ ਬਾਏ। ਤਾਂ ਸੁਪਰ ਰਾਈਸ ਵਾਜ਼ ਗਿਵਨ ਬਾਏ ਤਾਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਜਿਹੜਾ ਜੀ ਐੱਸ ਖੁਸ਼ ਹੈ ਇਹਨਾਂ ਦੁਆਰਾ ਹੀ ਸੁਪਰ ਰਾਈਸ ਜਾਂ ਮਿਰੈਕਲ ਰਾਈਸ ਕਿਹੜਾ ਸੀ IR36 ਵਰਾਇਟੀ ਜਿਹੜੀ ਸੀਗੀ, ਠੀਕ ਹੈ। ਤਾਂ ਇਹਨਾਂ ਦੁਆਰਾ ਉਹ ਇੰਟਰੋਡਿਊਸ, ਇਹਨਾਂ ਦੁਆਰਾ ਇਹ ਨਾਮ ਦਿੱਤਾ ਗਿਆ ਸੀਗਾ ਜਿਹੜੇ ਕਿ ਆਪਾਂ ਪੜ੍ਹਿਆ ਜੀ ਐੱਸ ਖੁਸ਼ ਪੰਜਾਬ ਦੇ ਵਿੱਚ ਜਿਹੜੇ ਪੈਦਾ ਹੋਇਆ, ਠੀਕ ਹੈ। ਸੋ ਇਹ ਇੰਪੋਰਟੈਂਟ ਆ ਭਾਈ। ਅਤੇ ਬਾਕੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ IRRI ਯਾਨੀ ਕਿ ਇੰਟਰਨੈਸ਼ਨਲ ਰਾਈਸ ਰਿਸਰਚ ਆਫ ਇੰਸਟੀਚਿਊਟ ਕਿੱਥੇ ਆ? ਇਹ ਫਿਲੀਪੀਨਸ ਦੇ ਵਿੱਚ, ਠੀਕ ਹੈ। ਚਲੋ ਖੈਰ, ਤਾਂ ਜੀ ਐੱਸ ਖੁਸ਼ ਇਹਦਾ ਆਂਸਰ ਆਜੂਗਾ IR36। ਇਹ ਜ਼ਰੂਰ ਯਾਦ ਰੱਖਣਾ, ਪੁੱਛਿਆ ਜਾ ਸਕੇ। ਗਵਰਨਮੈਂਟ ਆਫ ਇੰਡੀਆ ਸਟਾਰਟਡ ਸਬਸਿਡੀ ਔਨ ਫਰਟੀਲਾਈਜ਼ਰਸ ਵਿਦ ਇਫੈਕਟ ਫਰੋਮ। ਤਾਂ ਸਬਸਿਡੀ ਆ ਜਿਹੜੀ ਸਟਾਰਟ ਹੋਈ ਬੇਸਿਕਲੀ ਔਨ ਫਰਟੀਲਾਈਜ਼ਰਸ ਕਦੋਂ ਤੋਂ ਸਟਾਰਟ ਹੋਈ ਹੈ? ਤਾਂ ਇਹ ਜਿਹੜੀ ਸਟਾਰਟ ਹੋਈ ਜੀ ਇੱਕ ਨਵੰਬਰ 1977। ਬਹੁਤ ਇੰਪੋਰਟੈਂਟ ਕੁਸ਼ਚਨ ਹੈ। ਅਤੇ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਕੁਸ਼ਚਨ ਕੀ ਬਣ ਕੇ ਆ ਸਕਦਾ ਵੀ ਕਿਹੜੀ ਕਮੇਟੀ ਸੀ ਜਿਹਨੇ ਇਹ ਡਿਸਾਈਡ ਕੀਤਾ ਸੀ? ਤਾਂ ਕਮੇਟੀ ਨੇ ਡਿਸਾਈਡ ਕੀਤਾ ਸੀ ਮਰਾਠਾ ਕਮੇਟੀ, ਠੀਕ ਹੈ। ਸੋ ਯਾਦ ਰੱਖਣਾ ਭਾਈ, ਮਰਾਠਾ ਕਮੇਟੀ ਹੈ ਜਿਹੜੀ ਇਹਨਾਂ ਨੇ ਕੀਤਾ ਸੀਗਾ। ਅਤੇ ਜਿਹੜੀ ਸਕੀਮ ਸੀਗੀ ਆਹ ਸਬਸਿਡੀ ਵਾਲੇ, ਉਹ ਕਿਹੜੀ ਸਕੀਮ ਸੀਗੀ? ਆਰ ਪੀ ਐੱਸ ਸਕੀਮ ਕੀ ਹੁੰਦੀ ਹੈ? ਰਿਟੈਂਸ਼ਨ ਪ੍ਰਾਈਸ ਸਕੀਮ ਸਮਝਦੇ? ਤਾਂ ਰਿਟੈਂਸ਼ਨ ਪ੍ਰਾਈਸ ਸਕੀਮ ਆ, ਮਰਾਠਾ ਕਮੇਟੀ ਆ, ਠੀਕ ਹੈ। ਅਤੇ ਇਹ ਕਦੋਂ ਆਈ ਆ? 1 ਨਵੰਬਰ 1977 ਨੂੰ 77। ਸੋ ਇਹਦਾ ਆਂਸਰ ਆਜੂਗਾ 3rd। ਬਹੁਤ ਸੌਖੇ ਢੰਗ ਦੇ ਨਾਲ ਆਪਾਂ ਇਹ ਚੀਜ਼ਾਂ ਕਰ ਰਹੇ ਹਾਂ, ਅਤੇ ਇੱਥੋਂ ਕੁਸ਼ਚਨ ਆਮ ਤੌਰ 'ਤੇ ਪੁੱਛੇ ਜਾਂਦੇ ਆ ਭਾਈ। ਇਸ ਤੋਂ ਬਾਅਦ ਆ ਗਿਆ ਦਾ ਸੈਂਟੀਫਿਕ ਨੇਮ ਆਫ ਕੋਮਨ ਬ੍ਰੈਡ ਵੀਟ। ਕੋਮਨ ਬ੍ਰੈਡ ਵੀਟ, ਤਾਂ ਵੀਟ ਦਾ ਤਾਂ ਤੁਹਾਨੂੰ ਪਤਾ ਕਿ ਜਿੱਥੇ ਵੀ ਟ੍ਰਿਟੀਕਮ ਹੋਇਆ ਉਹ ਵੀਟ ਦੀ ਗੱਲ ਕਰ ਰਿਹਾ ਹੈਗਾ, ਬਟ ਇਹਦੇ ਟ੍ਰਿਟੀਕਮ ਇੱਥੇ ਵੀ ਆ ਗਿਆ, ਤਾਂ ਤੀਸਰੇ ਆਪਸ਼ਨ ਦੇ ਵਿੱਚ ਵੀ ਆ ਗਿਆ। ਆਹ ਟੀ ਵੀ ਟ੍ਰਿਟੀਕਮ ਹੀ ਆ, ਠੀਕ ਹੈ। ਸੋ ਫਿਰ ਜਿਹੜਾ ਕੋਮਨ ਬ੍ਰੈਡ ਆ ਇਹ ਹੁੰਦਾ ਗਾ ਟ੍ਰਿਟੀਕਮ ਐਸਟੀਵਮ,
ਅਤੇ ਆਪਾਂ ਪੜ੍ਹਿਆ ਵੀ ਹੋਇਆ। ਓਰਾਈਜ਼ਾ ਜਿਹੜਾ ਹੁੰਦਾ ਉਹ ਚੌਲਾਂ ਦਾ ਹੁੰਦਾ ਗਾ, ਠੀਕ ਹੈ। ਜਿਹੜੇ ਮੈਂ ਤੁਹਾਨੂੰ ਆਪਾਂ ਓਰਾਈਜ਼ਾ ਸਤੀਵਾ ਹੋ ਗਿਆ ਜਾਂ ਓਰਾਈਜ਼ਾ ਗਲੈਬਰੀਮਾ ਹੋ ਗਿਆ, ਜਿਹੜੇ ਦੋ ਤਰ੍ਹਾਂ ਦੀਆਂ ਜਿਨ੍ਹਾਂ ਨੂੰ ਆਪਾਂ ਕਲਟੀਵੇਟ ਕਰਦੇ ਹਾਂ, ਹੁੰਦੀਆਂ ਕਿੰਨੇ ਤਰ੍ਹਾਂ ਦੀਆਂ? 24 ਤਰ੍ਹਾਂ ਦੀਆਂ। ਸੋ ਇਹ ਪੜ੍ਹਿਆ ਹੋਇਆ ਆਪਾਂ। ਸੋ ਟ੍ਰਿਟ੍ਰੀਕਮ ਐਸਟੀਵਮ, ਠੀਕ ਹੈ, ਕੋਮਨ ਬ੍ਰੈਡ ਵੀਟ ਦਾ ਸੈਂਟੀਫਿਕ ਨੇਮ ਹੈ। ਇਸ ਤੋਂ ਬਾਅਦ ਆ ਗਿਆ ਇੰਡੀਅਨ ਡਫਾਰਫ ਵੀਟ, ਇਹਦਾ ਸੈਂਟੀਫਿਕ ਨੇਮ ਕੀ ਹੈ? ਇੰਡੀਅਨ ਡਫਾਰਫ ਵੀਟ, ਅਤੇ ਇਹਦਾ ਜਿਹੜਾ ਟੈਕਨੀਕਲ ਨੇਮ ਆ ਜਾਂ ਸੈਂਟੀਫਿਕ ਨੇਮ ਆ ਉਹ ਕੀ ਹੈ? ਅਤੇ ਇਹਦਾ ਹੈਗਾ ਜੀ ਟ੍ਰਿਟ੍ਰੀਕਮ ਸਫੀਰੋਕੁਕਮ, ਠੀਕ ਹੈ। ਠੀਕ ਹੈ, ਇੱਥੇ ਮੀਫੀ ਵੀ ਲਿਖਿਆ ਹੁੰਦਾ ਵੈਸੇ ਅੱਗੇ, ਠੀਕ ਹੈ, ਚਲੋ ਖੈਰ ਇਹਨੂੰ ਛੱਡ ਦਿਉ ਮੀਫੀ ਨੂੰ, ਬਟ ਹਾਂ ਇੰਨਾ ਜ਼ਰੂਰ ਯਾਦ ਰੱਖ ਲਿਓ ਕਿ ਸਫੀਰੋਕੁਕਮ, ਠੀਕ ਹੈ। ਸੋ ਇਹ ਆ ਟ੍ਰਿਟ੍ਰੀਕਮ ਜਿਹੜਾ ਇੰਡੀਅਨ ਡਫਾਰਫ ਵੀਟ ਦਾ ਸੈਂਟੀਫਿਕ ਨੇਮ ਆ। ਬਹੁਤ ਤਰ੍ਹਾਂ ਦੇ ਇਹਨਾਂ ਦੇ ਵੀ ਨਾਮ ਪੁੱਛੇ ਜਾਂਦੇ, ਸੋ ਯਾਦ ਰੱਖਣਾ। ਤਾਂ ਵੀਟ ਆ ਜਿਹੜਾ ਓਰੀਜਿਨੇਟ ਬੇਸਿਕਲੀ ਕਿੱਥੋਂ ਹੋਇਆ? ਓਰੀਜਿਨੇਟ ਕਿੱਥੇ ਹੋਇਆ ਗਾ? ਵੀਟ ਇਜ਼ ਓਰੀਜਿਨੇਟਡ ਇਨ ਸੈਂਟਰਲ ਏਸ਼ੀਆ ਟਰਕੀ, ਸੈਂਟਰਲ ਏਸ਼ੀਆ ਟਰਕੀ। ਸੋ ਇਹ ਕੁਸ਼ਚਨ ਆ ਜਿਹੜੇ ਬਹੁਤ ਪੁੱਛੇ ਜਾਂਦੇ ਆ। ਰਾਈਸ ਦਾ ਟੈਕਨੀਕਲ ਨੇਮ ਕੀ ਹੋ ਗਿਆ? ਰਾਈਸ ਦੀਆਂ ਵਰਾਇਟੀਆਂ ਕਿਹੜੇ ਕਿਹੜੇ, ਜਿਵੇਂ ਕਿ IR-8 ਪੜ੍ਹਿਆ ਆਪਾਂ, IR-36 ਪੜ੍ਹਿਆ ਗਾ, ਠੀਕ ਹੈ, ਜਾਂ ਫਿਰ IRRI ਜਿਹੜਾ ਹੈੱਡਕੁਆਟਰ ਆ ਉਹ ਕਿੱਥੇ ਹੈਗਾ। ਤਾਂ ਰਾਈਸ ਦੇ ਕੁਸ਼ਚਨ ਤਾਂ ਅਪਰੋਕਸ ਹੋ ਗਏ, ਹੋਰ ਵੀ ਬਹੁਤ ਆਉਣਗੇ ਕੁਸ਼ਚਨ, ਆਏ ਨਹੀਂ, ਮੈਂ ਰਾਈਸ ਦੇ ਖਤਮ ਨਹੀਂ ਕਹਿ ਰਿਹਾ, ਬਹੁਤ ਕੁਸ਼ਚਨ ਆਉਣਗੇ ਜਿਹੜੇ ਜਿਹੜੇ ਮਿਲਦੇ ਗਏ। ਹੁਣ ਜਿਵੇਂ ਆਪਾਂ ਵੀਟ ਸਟਾਰਟ ਕਰਤਾ, ਇਸ ਤੋਂ ਪਹਿਲਾਂ ਰਾਈਸ ਬਾਰੇ ਸਾਰਾ ਕੁਝ ਪੜ੍ਹ ਰਹੇ ਸੀ, ਤਾਂ ਹੁਣ ਇਸੇ ਤਰ੍ਹਾਂ ਆਪਾਂ ਵੀਟ ਬਾਰੇ ਪੜ੍ਹਾਂਗੇ, ਵੀਟ ਦੇ ਕੁਸ਼ਚਨ ਜਿੰਨੇ ਵੀ ਆਉਣਗੇ। ਤਾਂ ਐਵੇਂ ਐਵੇਂ ਕੁਸ਼ਚਨ ਬਹੁਤ ਤੁਹਾਨੂੰ ਮਿਲਣਗੇ। ਸੋ ਮੇਰੇ ਹਿਸਾਬ ਨਾਲ ਤੁਹਾਨੂੰ ਬਹੁਤ ਫਾਇਦਾ ਦਿੰਦਾ ਹੋਊਗਾ, ਫਾਇਦਾ ਦਿੰਦਾ ਤਾਂ ਇਸੇ ਤਰੀਕੇ ਦੇ ਨਾਲ ਆਪਾਂ ਪੋਲੀਟੀ ਕਰਾਂਗੇ, ਇਸੇ ਕਰਕੇ ਮੈਂ ਪੋਲੀਟੀ ਲੈ ਕੇ ਆਇਆ, ਕਿਉਂਕਿ ਉਹ ਤਾਂ ਪਰਟੀਕੁਲਰਲੀ ਮੇਰਾ ਆਪਦਾ ਸਬਜੈਕਟ ਆ, ਉਹਦੇ ਵਿੱਚ ਤਾਂ ਪਤਾ ਹੀ ਨਹੀਂ ਕਿੰਨਾ ਕੁਛ ਆਪਣਾ ਵਧੀਆ ਹੋ ਸਕਦਾ ਹੈਗਾ, ਠੀਕ ਹੈ। ਸੋ ਮੇਰੇ ਹਿਸਾਬ ਨਾਲ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ, ਵਧੀਆ ਲੱਗਿਆ ਤਾਂ ਲਾਈਕ ਦਾ ਬਟਨ ਜ਼ਰੂਰ ਦੱਬਣਾ, ਬਾਕੀ ਪੋਲੀਟੀ ਬਾਰੇ ਤੁਸੀਂ ਮੈਨੂੰ ਮੈਸੇਜ ਵਗੈਰਾ ਕਰ ਸਕਦੇ ਹੋ। ਅਤੇ ਆਪਾਂ ਹੋਰ ਨਵੇਂ ਵੀਡੀਓ ਨਾਲ ਮਿਲ ਜਾਵਾਂਗੇ ਇਸੇ ਤਰੀਕੇ ਦੇ ਨਾਲ। ਰੇਸ ਅਕੈਡਮੀ ਵਿਸ਼ੇ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਬਾਬਾ ਮਿਹਰ ਕਰੇ।